ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ ਦਾ ਕੁਐਸਚਨ ਸੀ ਕਿ ਗੁਰਮਤ ਵਿੱਚ ਜਿਹੜੇ ਦੋ ਭਾਣੇ ਹੈਗੇ ਆ ਉਹਦੇ ਬਾਰੇ ਮਨ ਚਿੱਤ ਜਾਂ ਬੁੱਧ ਬਾਰੇ ਚਾਨਣਾ ਪਾਈ ਜਾਵੇ। ਅੱਜ ਆਪਾਂ ਇਸ ਵਿਸ਼ੇ ਤੇ ਗੱਲਬਾਤ ਕਰਾਂਗੇ। ਜਦੋਂ ਗੁਰਮਤ ਨੂੰ ਸਮਝਦੇ ਹਾਂ ਤੇ ਗੁਰਮਤ ਵਿੱਚ ਹੁਕਮ ਫਿਲਾਸਫੀ ਜਿਸ ਅਨੁਸਾਰ ਜੀਵ ਦਾ ਜੰਮਣਾ ਮਰਨਾ ਹੁਕਮ ਅਧੀਨ ਮੰਨਿਆ ਗਿਆ ਹੈ, ਤੇ ਦੂਸਰੇ ਪਾਸੇ ਜਿਹੜੀ ਕਰਮ ਫਿਲਾਸਫੀ ਹੈ ਜਾਂ ਮਨਮਤ ਫਿਲਾਸਫੀ ਹੈ, ਅਗਿਆਨਤਾ ਵਾਲੀ ਫਿਲਾਸਫੀ ਹੈ, ਭਰਮ ਫਿਲਾਸਫੀ ਹੈ, ਜਿਸ ਵਿੱਚ ਜਿਹੜਾ ਜੰਮਣਾ ਮਰਨਾ ਉਹ ਜੀਵ ਦੇ ਆਪਣੇ ਕਰਮ ਅਨੁਸਾਰ ਹੈ ਜਾਂ ਦੂਜੇ ਸ਼ਬਦਾਂ ਵਿੱਚ ਜੀਵ ਦੇ ਆਪਣੇ ਵੱਸ ਵਿੱਚ ਹੈ। ਇਸ ਤਰ੍ਹਾਂ ਦੀ ਜਿਹੜੀ ਵਿਚਾਰਧਾਰਾ ਉਹਨਾਂ ਵਿੱਚੋਂ ਇਹਦੀ ਸਮਝ ਆਉਂਦੀ ਹੈ ਜਿਹੜੀ ਮਨਮਤ ਫਿਲਾਸਫੀ ਹੈ, ਅਗਿਆਨਤਾ ਵਾਲੀ ਫਿਲਾਸਫੀ ਹੈ। ਕਹਿਣ ਤੋਂ ਭਾਵ ਇਹ ਹੈ ਕਿ ਇਹ ਦੋਵੇਂ ਆਪਾ ਵਿਰੋਧੀ ਵਿਚਾਰਧਾਰਾਵਾਂ ਹਨ। ਇਸ ਕਰਕੇ ਇਹਨਾਂ ਦਾ ਆਪਸ ਵਿੱਚ ਵਿਰੋਧ ਹੈ। ਇੱਕ ਦਾ ਵਹਾਓ ਪੂਰਬ ਵੱਲ ਹੈ, ਭਾਵ ਸੱਚ ਦੇ ਗਿਆਨ ਨੂੰ ਲੈਣ ਵੱਲ ਹੈ, ਤੇ ਦੂਸਰੀ ਦਾ ਵਹਾਓ ਪੱਛਮ ਭਾਵ ਭਰਮ ਵੱਲ ਹੈ, ਅਗਿਆਨਤਾ ਵੱਲ ਹੈ, ਆਪਣੀ ਮਨਮਤ ਵੱਲ ਹੈ। ਭਗਤ ਕਬੀਰ ਜੀ ਨੇ ਬਾਣੀ ਵਿੱਚ ਗੰਗਾ ਤੇ ਜਮਨਾ ਦਾ ਭਾਵ ਸਮਝਾਇਆ ਹੈ। ਭਗਤ ਜੀ ਅਨੁਸਾਰ ਜਮਨਾ ਮਨ ਦੀ ਵਿਚਾਰਧਾਰਾ ਦਾ ਨਾਮ ਹੈ, ਮਨਮਤ ਦਾ, ਅਗਿਆਨਤਾ ਦਾ, ਭਰਮ ਦਾ, ਜਿਸ ਨੂੰ ਗੁਰਮਤ ਵਿੱਚ ਮਨਮਤ ਮੰਨਿਆ ਗਿਆ ਹੈ। ਮਨਮਤੀਏ ਜਮ ਦੇ ਮਾਰਗ ਦੇ ਪਾਂਧੀ ਹੋਣ ਕਰਕੇ ਆਵਾਗਾਉਣ ਭਾਵ ਜੰਮਣ ਮਰਨ ਦੇ ਚੱਕਰ ਵਿੱਚ ਪੈ ਰਹਿੰਦੇ ਹਨ, ਜਦ ਕਿ ਗੰਗਾ ਗਿਆਨ ਸਰੂਪਣੀ ਗੁਰਮਤ ਵਿਵੇਕ ਬੁੱਧ ਸੱਚੀ ਬਾਣੀ ਧੁਰਕੀ ਬਾਣੀ ਗੁਰਮਤ ਵਿਚਾਰਧਾਰਾ ਦਾ ਨਾਂ ਹੈ। ਗੁਰਮਤ ਭਾਵ ਗਿਆਨ ਗੰਗਾ ਹੁਕਮ ਫਿਲਾਸਫੀ ਹੈ। ਜਮਨਾ ਭਾਵ ਕਾਸ਼ੀ ਮਤ ਕਰਮ ਫਿਲਾਸਫੀ ਹੈ। ਇਸ ਲਈ ਹੁਕਮ ਨੂੰ ਮੰਨਣ ਵਾਲਾ ਗੁਰਬਾਣੀ ਦਾ ਧਾਰਨੀ ਮਨੁੱਖ ਗੁਰਮੁਖ ਕਹਾਉਂਦਾ ਹੈ, ਅਤੇ ਮਨਮਤ ਨੂੰ ਮੰਨਣ ਵਾਲਾ ਅਗਿਆਨਤਾ ਨੂੰ ਮੰਨਣ ਵਾਲਾ ਆਪਣੀ ਮਨ ਦੀ ਮਰਜ਼ੀ ਪਿੱਛੇ ਚੱਲਣ ਵਾਲਾ ਪੁੰਨ ਪਾਪ ਦੀ ਵਿਚਾਰਧਾਰਾ ਵਾਲਾ ਕਰਮ ਫਿਲਾਸਫੀ ਵਾਲਾ ਕਾਸ਼ੀ ਮਤ ਦੀ ਵਿਚਾਰਧਾਰਾ ਰੱਖਣ ਵਾਲਾ ਮਨਮੁਖ ਕਹਾਉਂਦਾ ਹੈ। ਸੋ ਦੋਹਾਂ ਦੇ ਵਿਚਾਰ ਆਪਾ ਵਿਰੋਧੀ ਭਾਵ ਇੱਕ ਦੂਸਰੇ ਤੋਂ ਉਲਟ ਰਸਤਿਆਂ ਤੇ ਚੱਲਣ ਵਾਲੇ ਹੁੰਦੇ ਹਨ। ਇਸ ਲਈ ਦੋਹਾਂ ਹੁਕਮੀ ਤੇ ਕਰਮੀ ਦਾ ਕੋਈ ਮੇਲ ਨਹੀਂ ਹੋ ਸਕਦਾ। ਜਿਹੜਾ ਹੁਕਮ ਫਿਲਾਸਫੀ ਨੂੰ ਮੰਨਦਾ ਉਹ ਕਰਮ ਫਿਲਾਸਫੀ ਨੂੰ ਨਹੀਂ ਮੰਨਦਾ, ਤੇ ਜਿਹੜਾ ਕਰਮ ਫਿਲਾਸਫੀ ਨੂੰ ਮੰਨਦਾ ਹੈ ਉਹ ਹੁਕਮ ਨੂੰ ਨਹੀਂ ਮੰਨਦਾ। ਸ਼੍ਰੀ ਆਦਿ ਗ੍ਰੰਥ ਸਾਹਿਬ ਵਿੱਚ ਜਾਂ ਪੋਥੀ ਪਰਮੇਸ਼ਰ ਵਿੱਚ ਗੁਰੂ ਗ੍ਰੰਥ ਸਾਹਿਬ ਨੂੰ ਪੂਰਨ ਗੁਰੂ ਮੰਨ ਲਈਏ, ਫਿਰ ਇਹ ਮਸਲਾ ਆਪਣੇ ਆਪ ਹੀ ਹੱਲ ਹੋ ਜਾਂਦਾ ਹੈ। ਪਰ ਅਸੀਂ ਤਾਂ ਪੱਕੀ ਬਾਣੀ ਨੂੰ ਸਮਝਣ ਲਈ ਸਗੋਂ ਉਲਟ ਕੱਚੀਆਂ ਬਾਣੀਆਂ ਦੇ ਪ੍ਰਭਾਵ ਹੇਠ ਉਹਨਾਂ ਦੇ ਅਰਥ ਕਰਦੇ ਹਾਂ, ਉਹਨਾਂ ਦਾ ਸਹਾਰਾ ਲੈਂਦੇ ਹਾਂ। ਇਸੇ ਕਰਕੇ ਜਿਹੜੀ ਗੁਰਬਾਣੀ ਦੀ ਜਿਹੜੀ ਅਸਲੀ ਫਿਲਾਸਫੀ ਹੈ, ਅਸਲੀ ਤੱਤ ਹੈ, ਅਸਲੀ ਵਿੱਚ ਗਿਆਨ ਹੈ, ਉਹਦੀ ਸਮਝ ਨਹੀਂ ਆਉਂਦੀ। ਇਸੇ ਲਈ ਗੁਰਬਾਣੀ ਦੇ ਸਾਰੇ ਟੀਕਿਆਂ ਵਿੱਚ ਆਪਾ ਵਿਰੋਧੀ ਗੱਲਾਂ ਮਿਲਦੀਆਂ ਹਨ। ਗੁਰਬਾਣੀ ਤਾਂ ਆਪਣੀ ਡਿਕਸ਼ਨਰੀ ਜਾਂ ਸ਼ਬਦਕੋਸ਼ ਜਾਂ ਸ਼ਬਦਾਂ ਦੇ ਅਰਥ ਆਪਣੇ ਆਪ ਹੀ ਸ਼ਬਦਾਂ ਵਿੱਚ ਬਿਆਨ ਕਰਦੀ ਹੈ। ਭਾਵੇਂ ਦੂਜੀਆਂ ਡਿਕਸ਼ਨਰੀਆਂ ਨਾਲ ਬਹੁਤਾ ਚੰਗਾ ਇਸਦਾ ਮੇਲ ਹੈ, ਪਰ ਇਸ ਬਾਣੀ ਵਿੱਚ ਆਏ ਹੋਏ ਸੈਂਕੜੇ ਲਫ਼ਜ਼ਾਂ ਦੇ ਅਰਥ ਬਾਣੀ ਵਿੱਚ ਹੀ ਦੇਣ ਦਾ ਅਰਥ ਇਹ ਸੀ ਕਿ ਗੁਰਬਾਣੀ ਨੂੰ ਸਮਝਣ ਲੱਗਿਆ ਉਹਨਾਂ ਖਾਸ ਲਫ਼ਜ਼ਾਂ ਨੂੰ ਗੁਰਬਾਣੀ ਵਿੱਚੋਂ ਹੀ ਸਮਝਿਆ ਜਾਵੇ। ਜਿਵੇਂ ਗੁਰਬਾਣੀ ਦਾ ਵਚਨ ਹੈ, ਜਨ ਕਸੋਏ ਜਿਨ ਜਾਣਿਆ। ਹੁਣ ਜਨ ਉਹ ਹੈ, ਜਨ ਇੱਕ ਉਹ ਹੈ, ਗੁਰਮੁਖ ਉਹ ਹੈ ਜਿਹਨੇ ਆਪਣੇ ਆਪ ਨੂੰ ਜਾਣਿਆ ਹੈ। ਜਾਂ ਜਿਵੇਂ ਕਿ ਵਚਨ ਉਹਦਾ ਸਤਿਪੁਰਖ ਜਿਨ ਜਾਣਿਆ ਸਤਿਗੁਰ ਤਿਸ ਕਾ ਨਾਉ। ਜਿਹੜਾ ਸੱਚ ਨੂੰ ਜਾਣ ਲੈਂਦਾ ਉਹ ਸਤਿਪੁਰਖ ਬਣ ਜਾਂਦਾ ਹੈ। ਪਰ ਅਸੀਂ ਤਾਂ ਜਨਕ ਦੀ ਕਹਾਣੀ ਦੇ ਨਾਲ ਹੋ ਰਹੀ ਉਹ ਸਵਰਗ ਨਰਕ ਜੋੜੇ ਹੋਏ ਹਨ। ਇਸ ਤਰ੍ਹਾਂ ਗੁਰਬਾਣੀ ਦੇ ਜਿਹੜੇ ਸ਼ਬਦ ਹੈਗੇ ਆ ਗੁਰਬਾਣੀ ਵਿੱਚੋਂ ਉਹਨਾਂ ਦੇ ਅਰਥ ਮਿਲਦੇ ਹਨ, ਤੇ ਜੇ ਉਹਨਾਂ ਖਾਸ ਲਫ਼ਜ਼ਾਂ ਨੂੰ ਗੁਰਬਾਣੀ ਵਿੱਚੋਂ ਸਮਝਿਆ ਜਾਵੇ ਤੇ ਇਸ ਦੇ ਨਾਲ ਜਿਹੜਾ ਗਿਆਨ ਪ੍ਰਾਪਤ ਹੁੰਦਾ ਹੈ, ਜਿਹੜੀ ਸਮਝ ਪ੍ਰਾਪਤ ਹੁੰਦੀ ਹੈ, ਉਹਨੂੰ ਨਾਮ ਕਹਿੰਦੇ ਹਨ। ਜੇ ਇਸ ਤਰ੍ਹਾਂ ਧਿਆਨ ਪਹਿਲਾਂ ਹੀ ਰੱਖਿਆ ਜਾਂਦਾ ਤੇ ਉਲਝਣਾਂ ਤੋਂ ਬਚਿਆ ਜਾ ਸਕਦਾ ਸੀ। ਗੁਰਬਾਣੀ ਦੇ ਸਹੀ ਅਰਥਾਂ ਦੇ ਸਮਝ ਨਾ ਆਉਣ ਦਾ ਦੂਸਰਾ ਕਾਰਨ ਇਹ ਹੈ ਕਿ ਜਾਗਦਿਆਂ ਦੀ ਕਹੀ ਹੋਈ ਗੱਲ ਅਰਥ ਸੁੱਤਿਆਂ ਨੇ ਸਮਝਾਉਣੇ ਸ਼ੁਰੂ ਕਰ ਦਿੱਤੇ, ਭਾਵ ਕਿ ਕਾਸ਼ੀ ਮਤ ਦੇ ਧਾਰਨੀਆਂ ਨੇ, ਜਿਨ੍ਹਾਂ ਨੂੰ ਗੁਰਮਤ ਵਿੱਚ ਮਨਮੁਖ ਸੁੱਤੇ ਹੋਏ ਮੰਨਿਆ ਗਿਆ ਹੈ, ਉਹਨਾਂ ਦੇ ਅਰਥ ਜਾਣ ਬੁੱਝ ਕੇ ਆਪਣੀ ਮਤ ਅਨੁਸਾਰ ਕਰਕੇ ਤੋੜ ਮਰੋੜ ਕੇ ਪੇਸ਼ ਕੀਤੇ ਹਨ। ਜਿਸ ਕਰਕੇ ਸਾਧ ਸੰਗਤ ਨੂੰ ਜਾਂ ਜਿਹੜੇ ਗੁਰਬਾਣੀ ਨੂੰ ਸਮਝਣਾ ਚਾਹੁੰਦੇ, ਸੱਚ ਨੂੰ ਸਮਝਣਾ ਚਾਹੁੰਦੇ, ਉਹਨਾਂ ਨੂੰ ਬੜੀ ਮੁਸ਼ਕਿਲ ਪੇਸ਼ ਹੋ ਰਹੀ ਹੈ। ਉਹਨਾਂ ਮੁਸ਼ਕਿਲਾਂ ਦੇ ਹੱਲ ਦੇ ਲਈ ਗੁਰਬਾਣੀ ਵਿੱਚੋਂ ਨਿਵਾਣੀ ਜੀ ਕੋਸ਼ਿਸ਼ ਕਰ ਰਹੇ ਹਾਂ ਕਿ ਜੇ ਸੰਗਤਾਂ ਨੂੰ ਇਹਦੇ ਵਿੱਚ ਕੁਛ ਲਾਭ ਹੋ ਸਕੇ। ਜਿਵੇਂ ਕਿ ਗੁਰਬਾਣੀ ਵਿੱਚ ਆਇਆ ਹੈ, ਪਾਠ ਪੜ੍ਹਿਓ ਔਰ ਵੇਦ ਵਿਚਾਰਿਓ, ਨਿਵਲ ਭੁਅੰਗਮ ਸਾਧੇ, ਪੰਜ ਜਨਾ ਸਿਓ ਸੰਗ ਨਾ ਛੁਟਕਿਓ, ਅਧਿਕ ਅਹੰ ਬੁੱਧੀ ਬਾਧੇ, ਪਿਆਰੇ ਇਨ ਵਿਦ ਮਿਲਣ ਨਾ ਜਾਈ, ਮੈਂ ਕੀਏ ਕਰਮ ਅਨੇਕਾ, ਹਾਰ ਭਰਿਓ ਸੁਆਮੀ ਕੇ ਦੁਆਰੇ, ਦੀਜੇ ਬੁੱਧ ਵਿਵੇਕਾ। ਹੁਣ ਗੁਰਬਾਣੀ ਨੂੰ ਪੜ੍ਹਨ ਦੇ ਦੋ ਤਰੀਕੇ ਹੈਗੇ ਆ।
ਇੱਕ ਮਨਮੁਖ ਵਾਲਾ ਤਰੀਕਾ ਹੈਗਾ ਤੇ ਇੱਕ ਗੁਰਮੁਖ ਵਾਲਾ ਹੈਗਾ। ਜਿਹੜਾ ਗੁਰਮੁਖ ਹੈ ਉਹ ਤਨ ਮਨ ਧਨ ਸਭ ਸੌਂਪ ਕੋ ਹੁਕਮ ਮੰਨੀਏ ਪਾਈਏ, ਤੇ ਉਹ ਹੁਕਮ ਨੂੰ ਗੁਰਬਾਣੀ ਤੋਂ ਸਮਝਣ ਦੀ ਕੋਸ਼ਿਸ਼ ਕਰਦਾ ਹੈ। ਤੇ ਜਿਹੜਾ ਮਨਮੁਖ ਹੈ ਉਹਨੇ ਜੋ ਸੁਣਿਆ ਸੁਣਾਈਆਂ ਗੱਲਾਂ ਹੁੰਦੀਆਂ ਹਨ ਉਹਨਾਂ ਦਾ ਉਹਦੇ ਕੋਲ ਸ਼ੀਸ਼ਾ ਹੁੰਦਾ ਹੈ। ਜਿਵੇਂ ਕਿ ਉਹਨੇ ਸਾਖੀਆਂ ਸੁਣੀਆਂ ਹਨ, ਕਰਾਮਾਤਾਂ ਦੀਆਂ ਗੱਲਾਂ ਸੁਣੀਆਂ ਹੋਈਆਂ ਹਨ, ਵਾਰਾਂ ਸੁਣੀਆਂ ਹੋਈਆਂ ਹਨ, ਪੰਥ ਪ੍ਰਕਾਸ਼ ਜਿੰਨੇ ਵੀ ਜਿਹੜੇ ਗ੍ਰੰਥ ਹੈਗੇ ਆ ਸੰਸਾਰੀ ਸਾਖੀਆਂ ਦੀਆਂ ਗੱਲਾਂ ਕਰਦੇ ਹਨ, ਉਹਨਾਂ ਦੇ ਵਿੱਚੋਂ ਹੀ ਉਹ ਉਹਨਾਂ ਦੇ ਅਰਥ ਗੁਰਬਾਣੀ ਨੂੰ ਸਮਝਣ ਦੀ ਕੋਸ਼ਿਸ਼ ਕਰਦਾ ਹੈ ਆਪਣੀ ਮਨ ਦੀ ਮਰਜ਼ੀ ਅਨੁਸਾਰ। ਇਸੇ ਕਰਕੇ ਗੁਰਬਾਣੀ ਵਿੱਚ ਕਿਹਾ ਗਿਆ ਕਿ ਪਾਠ ਪੜ੍ਹੇ ਔਰ ਵੇਦ, ਚਾਹੇ ਕੋਈ ਪਾਠ ਪੜ੍ਹਦਾ ਹੈਗਾ ਚਾਹੇ ਵੇਦ ਦਾ, ਇਹ ਜਿਹੜੇ ਨਿਵਲ ਭੰਗਮ ਹੈਗੇ ਆ ਇਹ ਨਿਵਲੀ ਕਰਮ ਹੈਗੇ ਆ। ਇਹਦੇ ਨਾਲ ਕਹਿੰਦੇ 5 ਜਨਾਂ ਦੇ ਨਾਲ ਜਿਹੜੇ ਕਾਮ ਕ੍ਰੋਧ ਲੋਭ ਮੋਹ ਹੰਕਾਰ, ਇਹਨਾਂ ਤੋਂ ਛੁਟਕਾਰਾ ਨਹੀਂ ਹੋ ਸਕਦਾ, ਸਗੋਂ ਕਿ ਅਧਿਕ ਬੁੱਧੀ ਵਾਧੇ ਸਗੋਂ ਕਿ ਹੋਰ ਹੰਕਾਰ ਪੈਦਾ ਹੋ ਜਾਂਦਾ ਹੈ, ਕਿਉਂਕਿ ਦੂਸਰਿਆਂ ਨਾਲੋਂ ਸਮਝਦਾ ਕਿ ਮੈਂ ਤਾਂ ਧਾਰਮਿਕ ਬੰਦਾ ਹਾਂ, ਦੂਸਰੇ ਤਾਂ ਧਰਮ ਨੂੰ ਪੜ੍ਹਦੇ ਨਹੀਂ, ਬਾਣੀ ਨਹੀਂ ਪੜ੍ਹਦੇ ਹੈਗੇ। ਇਸ ਤਰ੍ਹਾਂ ਇਹਦੇ ਨਾਲ ਜਿਹੜੇ ਇਹ ਪੜ੍ਹਿਆ ਨਹੀਂ ਭੇਦ ਬੁੱਝਿਆ ਭਾਵਨਾ ਦੀ, ਆਪਾਂ ਪੜ੍ਹ ਰਹੇ ਹਾਂ ਪਰ ਬੁੱਝ ਨਹੀਂ ਰਹੇ ਹੈਗੇ, ਗਿਆਨ ਦੀ ਵਿਚਾਰ ਨਹੀਂ ਕਰ ਰਹੇ ਹੈਗੇ, ਉਹਦੇ ਨਾਲ ਹੰਕਾਰ ਪੈਦਾ ਹੁੰਦਾ ਹੈ। ਗੁਰਬਾਣੀ ਅਨੁਸਾਰ ਅਸੀਂ ਕੁਛ ਆਪਣੇ ਕੋਲੋਂ ਨਹੀਂ ਕਹਿ ਰਹੇ, ਸ਼ਬਦ ਵਿੱਚ ਜੋ ਲਿਖਿਆ ਉਹ ਹੀ ਬਿਆਨ ਕਰ ਰਹੇ ਹਾਂ। ਕਹਿੰਦੇ ਪਿਆਰੇ ਇਨ ਵਿਧ ਮਿਲਣ ਨਾ ਜਾਈ, ਮੈਂ ਕੀਏ ਕਰਮ ਅਨੇਕਾ। ਇੱਥੇ ਸਤਿਗੁਰੂ ਜੀ ਸਮਝਾ ਰਹੇ ਕਿ ਪਿਆਰੇ ਇਸ ਤਰੀਕੇ ਦੇ ਨਾਲ ਸੱਚ ਨੂੰ ਸਮਝਿਆ ਨਹੀਂ ਜਾ ਸਕਦਾ। ਅਸੀਂ ਵੀ ਇਹ ਸਾਰੇ ਕਰਮ ਜਿਹੜੇ ਅਨੇਕਾ ਕਰਮ ਹੈ ਇਹ ਕਰਕੇ ਦੇਖੇ ਹਨ। ਜਿਮੀ ਜਮਾ ਕੇ ਵਿਖੇ ਸਦੀਵ ਕਰਮ ਭਰਮ ਹੈ, ਕਿਉਂਕਿ ਜਿੰਨੇ ਵੀ ਆਪਾਂ ਸਰੀਰ ਨਾਲ ਕਰਮ ਕਰਦੇ ਉਹਦੇ ਨਾਲ ਭਰਮ ਪੈਦਾ ਹੁੰਦਾ ਹੈ। ਸਤਿਗੁਰੂ ਜੀ ਇੱਥੇ ਉਪਦੇਸ਼ ਕਰਦੇ ਨੇ ਕਿ ਅਸੀਂ ਵੀ ਕਰਕੇ ਦੇਖਿਆ ਹੈ। ਤੇ ਦੇਖਣ ਤੋਂ ਜਦੋਂ ਕੋਈ ਖੋਜ ਕਰਦਾ ਹੈ ਉਹ ਪਹਿਲਾਂ ਕਰਮ ਜਿਹੜੀਆਂ ਵੀ ਧਾਰਨਾਵਾਂ ਹੁੰਦੀਆਂ ਹਨ ਜਾਂ ਜਿੰਨੀਆਂ ਵੀ ਫਿਲਾਸਫੀਆਂ ਪਹਿਲਾਂ ਹੁੰਦੀਆਂ ਉਹਨਾਂ 'ਤੇ ਵਿਚਾਰ ਕਰਕੇ ਦੇਖਦਾ, ਫਿਰ ਉਹਨਾਂ ਵਿੱਚੋਂ ਸੱਚ ਦੀ ਖੋਜ ਕਰਦਾ ਹੈ। ਜਿਹੜਾ ਸੱਚ ਉਹਨੂੰ ਲੈਂਦਾ ਹੈ, ਝੂਠ ਨੂੰ ਛੱਡ ਦਿੰਦਾ ਹੈ। ਇਸੇ ਤਰ੍ਹਾਂ ਸਿਮਰਤ ਸ਼ਾਸਤਰ ਸੋਧੇ ਸਭੀ ਕਿਨ ਕੀਮ ਨਾ ਜਾਣੀ, ਜੋ ਜਨ ਭੇਟੇ ਸਾਧ ਸੰਗ ਸੋ ਹਰ ਰੰਗ ਬਾਣੀ। ਹੁਣ ਸਿਮਰਤ ਸ਼ਾਸਤਰ ਜਿਹੜੇ ਹੈਗੇ ਸਤਿਗੁਰਾਂ ਨੇ ਸਾਰੇ ਸੋਧੇ ਹੈਗੇ, ਭਾਵ ਉਹਨਾਂ ਦੇ ਜਿਹੜੇ ਅਰਥ ਗਲਤ ਹੋਏ ਸੀ ਉਹਨਾਂ ਨੂੰ ਗੁਰਬਾਣੀ ਵਿੱਚ ਕੀਨੇ ਰਾਮ ਨਾਮ ਇੱਕ ਅੱਖਰ, ਉਹਨਾਂ ਨੂੰ ਰਾਮ ਦੇ ਨਾਮ ਨਾਲ ਜੋੜਿਆ ਗਿਆ ਹੈ। ਤੇ ਅਸੀਂ ਅਜੇ ਵੀ ਉਹ ਆਪਣੇ ਨਾਵਾਂ ਦੇ ਵਿੱਚ ਫਸੇ ਹੋਣ ਕਰਕੇ, ਉਹਨਾਂ ਦੇ ਅਸਲੀ ਅਰਥ ਨਾ ਜਾਣ ਕਰਕੇ ਜਾਂ ਨਾ ਜਾਣਨ ਕਰਕੇ, ਜੋ ਉਹਨਾਂ ਦੀਆਂ ਸਟੋਰੀਆਂ ਹੈਗੀਆਂ ਉਹਨਾਂ ਨੂੰ ਮੰਨਣ ਕਰਕੇ ਅਸੀਂ ਉਹਨਾਂ ਦਾ ਵਿਰੋਧ ਕਰ ਰਹੇ ਹਾਂ, ਜਦ ਕਿ ਆਪਾਂ ਨੂੰ ਉਹਨਾਂ ਨੂੰ ਸਮਝਣ ਦੀ ਲੋੜ ਹੈ। ਕਹਿੰਦੇ ਹਾਰ ਪਰਿਓ ਸੁਆਮੀ ਕੇ ਦੁਆਰੇ ਦੀਜੇ ਬੁੱਧ ਵਿਵੇਕਾ। ਗੁਰਬਾਣੀ ਤੋਂ ਸਮਝਣ ਦੀ ਕੋਸ਼ਿਸ਼ ਕਰਦਾ, ਫਿਰ ਉਹਨੂੰ ਸਮਝ ਆਉਣ ਲੱਗ ਜਾਂਦੀ। ਕਹਿੰਦੇ ਹਾਰ ਪਰਿਓ ਸੁਆਮੀ ਕੇ ਦੁਆਰੇ, ਅਸੀਂ ਥੱਕ ਹਾਰ ਕੇ ਪਰਮੇਸ਼ਰ ਦੇ ਦੁਆਰੇ ਤੇ ਆ ਗਏ ਹਾਂ, ਕਿ ਹੇ ਪਰਮੇਸ਼ਰ ਸਾਨੂੰ ਵਿਵੇਕ ਬੁੱਧ ਦਿਓ, ਜਿਹਦੇ ਨਾਲ ਅਸੀਂ ਇਹ ਜਿਹੜਾ ਸਾਰਾ ਉਪਦੇਸ਼ ਹੈਗਾ ਉਹਨੂੰ ਸਮਝ ਸਕੀਏ। ਕਿਉਂਕਿ ਜਿੰਨਾ ਚਿਰ ਆਪਾਂ ਆਪਣੀ ਮਰਜ਼ੀ ਨਾਲ ਚੱਲਦੇ ਹਾਂ ਉਨਾ ਚਿਰ ਆਪਾਂ ਨੂੰ ਇਹਦੀ ਸਮਝ ਨਹੀਂ ਆਉਣੀ। ਜੇ ਆਪਣੀ ਐਨਕ ਖਰਾਬ ਹੈਗੀ ਆ, ਐਨਕ ਦਾ ਮਤਲਬ ਹੈ ਜੇ ਆਪਣੀ ਬੁੱਧੀ ਅਕਲ ਖਰਾਬ ਹੈਗੀ ਆ, ਭਾਵ ਆਪਣੇ ਕੋਲ ਸੰਸਾਰੀ ਗਿਆਨ ਹੈ, ਗੁਰਬਾਣੀ ਦਾ ਉਪਦੇਸ਼ ਨਾ ਸੁਣਿਆ ਤੇ ਨਾ ਮੰਨਿਆ ਹੈਗਾ, ਤੇ ਉਹਨਾਂ ਚਿਰ ਆਪਾਂ ਜਿਹੜਾ ਗੁਰਬਾਣੀ ਦੇ ਅਰਥ ਕਰਾਂਗੇ ਉਹ ਮਨਮੁੱਖਾਂ ਵਾਲੇ ਕਰਾਂਗੇ, ਮਨਮੱਤ ਵਾਲੇ ਕਰਾਂਗੇ, ਅਗਿਆਨਤਾ ਵਾਲੇ ਕਰਾਂਗੇ, ਭਰਮ ਵਾਲੇ ਕਰਾਂਗੇ। ਪਰ ਜਦੋਂ ਆਪਣੇ ਕੋਲ ਗੁਰਬਾਣੀ ਦੇ ਉਪਦੇਸ਼ ਜੋ ਗੁਰਬਾਣੀ ਕਹਿ ਰਹੀ ਹੈ ਉਹਨੂੰ ਸੁਣ ਕੇ ਸਮਝ ਕੇ ਉਹਦੇ ਤੋਂ ਜਿਹੜੀ ਜਿੰਨੀ ਅਕਲ ਮਿਲੀ ਹੈ, ਜਿੰਨੀ ਸੋਝੀ ਮਿਲੀ ਹੈ, ਉਹਦੇ ਨਾਲ ਜਦੋਂ ਅਰਥਾਂ ਨੂੰ ਸਮਝਣ ਦੀ, ਗੁਰਬਾਣੀ ਦੇ ਅਰਥ ਗੁਰਬਾਣੀ ਵਿੱਚ ਹੀ ਦਿੱਤੇ ਗਏ ਹਨ। ਜਿਵੇਂ ਆਪਾਂ ਇਹਦੀ ਖੋਜ ਕਰਦੇ ਹਾਂ, ਜਿੰਨਿਆਂ ਦੀ ਵੀ ਬਾਣੀ ਹੈ ਇੱਕ ਨੂੰ ਸਮਝਾਉਣ ਦੀ ਗੱਲ ਕਰਦੇ, ਸੱਚ ਨੂੰ ਸਮਝਾਉਣ ਦੀ ਗੱਲ ਕਰ ਰਹੇ ਹਨ। ਸਿਰਫ ਉਹਨਾਂ ਦੇ ਜਿਹੜੇ ਸ਼ਬਦ ਹੈਗੇ ਉਹ ਵੱਖਰੀਆਂ ਭਾਸ਼ਾਵਾਂ ਕਰਕੇ ਫਰਕ ਹੈ, ਪਰ ਗੱਲ ਸਾਰੇ ਇੱਕ ਦੀ ਸੱਚ ਦੀ ਹੀ ਕਰ ਰਹੇ ਹਨ। ਇਸ ਕਰਕੇ ਜਦੋਂ ਆਪਾਂ ਇਹ ਵਿਚਾਰਧਾਰਾ ਨੂੰ ਲੈ ਕੇ, ਗੁਰਮਤ ਨੂੰ ਲੈ ਕੇ, ਸੱਚ ਮਤ ਨੂੰ ਲੈ ਕੇ, ਸਿੱਖ ਮਤ ਨੂੰ ਲੈ ਕੇ, ਗੁਰਬਾਣੀ ਦੇ ਉਪਦੇਸ਼ ਨੂੰ ਲੈ ਕੇ ਫਿਰ ਗੁਰਬਾਣੀ ਦੀ ਆਪਾਂ ਵਿਚਾਰ ਕਰਦੇ ਹਾਂ, ਫਿਰ ਇਹਦੀ ਸਮਝ ਆਉਂਦੀ ਹੈ। ਕਹਾਂ ਤੇ ਆਵੇ ਕਹਾਂ ਇਹ ਜਾਵੇ, ਕਹਾਂ ਇਹ ਰਹੇ ਸਮਾਈ, ਇਸ ਸ਼ਬਦ ਕੋ ਜੋ ਅਰਥ ਆਵੈ ਤਿਸ ਗੁਰ ਤਿਲ ਨਾ ਤਮਾਈ। ਕਹਿੰਦੇ ਕਿੱਥੋਂ ਆਉਂਦਾ ਹੈ ਤੇ ਕਿੱਥੇ ਚਲੇ ਜਾਂਦਾ ਹੈ ਤੇ ਕਿੱਥੇ ਜਾ ਕੇ ਸਮਾਉਂਦਾ ਹੈ। ਕਹਿੰਦੇ ਇਸ ਸ਼ਬਦ ਨੂੰ ਜਿਹੜਾ ਸਮਝਾ ਦੇਵੇ, ਸਮਝੋ ਉਹਦੇ ਅੰਦਰ ਤਮਾ ਨਹੀਂ ਹੈ, ਉਹਦੇ ਅੰਦਰ ਅਗਿਆਨਤਾ ਨਹੀਂ ਹੈ। ਫਿਰ ਇਹਦਾ ਅੱਗੇ ਜਵਾਬ ਆਇਆ ਕਿ ਹੁਕਮੇ ਆਵੈ ਹੁਕਮੇ ਜਾਵੇ, ਹੁਕਮੇ ਰਹੇ ਸਮਾਈ, ਪੂਰੇ ਗੁਰ ਤੇ ਸਾਚ ਕਮਾਵੈ, ਗਤ ਮਿਤ ਸ਼ਬਦੇ ਪਾਈ। ਕਿ ਹੁਕਮ ਵਿੱਚ ਆਉਂਦਾ ਹੈ, ਹੁਕਮ ਵਿੱਚ ਜਾਂਦਾ ਹੈ ਤੇ ਹੁਕਮ ਵਿੱਚ ਹੀ ਸਮਾ ਜਾਂਦਾ। ਜਦੋਂ ਇਹਨੂੰ ਹੁਕਮ ਦੀ ਸਮਝ ਆ ਜਾਂਦੀ ਹੈ ਤੇ ਜਿਹੜਾ ਪੂਰਾ ਗੁਰ ਹੈਗਾ ਉਹ ਤੇ ਇਹਦੀ ਸਮਝ ਮਿਲਦੀ ਹੈ। ਸਤਿਗੁਰ ਤੇ ਨਾਮ ਪਾਇਆ ਜਾਏ, ਜਿਹੜਾ ਆਪਣਾ ਮੂਲ ਹੈ, ਉਹ ਤੋਂ ਜਿਹੜਾ ਇਹ ਗਿਆਨ ਮਿਲਦਾ ਹੈ, ਫਿਰ ਉਹ ਗਿਆਨ ਲੈ ਕੇ ਸਾਚ ਕਮਾਵੇ, ਫਿਰ ਉਸ ਗਿਆਨ ਨੂੰ ਲੈ ਕੇ ਉਹਦੇ ਅਨੁਸਾਰ ਚੱਲੇ। ਕਮਾਉਣ ਦਾ ਮਤਲਬ ਹੁੰਦਾ ਗਿਆਨ ਜਿਹੜਾ ਮਿਲਿਆ ਹੈ,
ਜਿਵੇਂ ਕਮਾਈ ਕਰਨ ਦਾ ਮਤਲਬ ਪੈਸੇ ਕਮਾਉਣੇ, ਹੁਣ ਸਾਚ ਕਮਾਵੇ ਮਤਲਬ ਸੱਚ ਦੀ ਸਮਝ ਕਮਾਉਣੀ ਹੈਗੀ, ਸੱਚ ਦੀ ਸਮਝ ਅਨੁਸਾਰ ਚੱਲਣਾ ਹੈ। ਗਤ ਮਿਤੀ ਸ਼ਬਦੇ ਪਾਈ, ਫਿਰ ਜਿਹੜਾ ਸ਼ਬਦ ਹੈਗਾ, ਸ਼ਬਦ ਦੇ ਵਿੱਚ ਜਿਹੜਾ ਗਿਆਨ ਹੈਗਾ ਉਹਦੇ ਨਾਲ ਉਹਦੇ ਵਿੱਚੋਂ ਸਮਝ ਆਉਣੀ ਸ਼ੁਰੂ ਹੋ ਜਾਂਦੀ। ਇਸ ਤਰ੍ਹਾਂ ਇਹਦੀ ਜਿਹੜੀ ਗਤ ਮਿਤ ਇਹਦੀ ਸਮਝ ਆ ਜਾਂਦੀ ਹੈਗੀ ਹੈ। ਗੁਰਬਾਣੀ ਦੇ ਵਿੱਚ ਫਿਲਾਸਫੀ ਹੈ ਉਹ ਹੁਕਮ ਫਿਲਾਸਫੀ ਹੈ, ਭਾਣੇ ਦੀ ਫਿਲਾਸਫੀ ਹੈ ਕਿ ਭਾਣੇ ਵਿੱਚ ਚੱਲਣਾ ਹੈਗਾ, ਹੁਕਮ ਵਿੱਚ ਚੱਲਣਾ ਹੈਗਾ। ਗੁਰਬਾਣੀ ਦਾ ਵਚਨ ਹੈ, ਜੇ ਕੋ ਸਿੱਖ ਗੁਰ ਸੇਤੀ ਸਨਮੁਖ ਹੋਵੇ ਸਨਮੁਖ ਸਿੱਖ, ਕੋਈ ਜਿਉ ਰਹੇ ਗੁਰ ਨਾਲੇ। ਅਸਲ ਵਿੱਚ ਸਨਮੁਖ ਉਹ ਹੈਗਾ ਹਿਰਦੇ ਵਿੱਚ ਜਿਹੜਾ ਹੁਕਮ ਹੈਗਾ, ਜਿਹੜਾ ਸੱਚ ਹੈਗਾ ਉਹਦੇ ਅਨੁਸਾਰ ਚੱਲੇ। ਗੁਰਬਾਣੀ ਦਾ ਉਪਦੇਸ਼ ਜਿਹੜਾ ਸੁਣਿਆ ਮੰਨਿਆ ਉਹਨੂੰ ਕਮਾਉਣ ਦਾ ਮਤਲਬ ਉਹਦੇ ਅਨੁਸਾਰ ਚੱਲਣਾ ਹੈਗਾ। ਜਿਵੇਂ ਗੁਰਬਾਣੀ ਕਹਿੰਦੀ ਉਸ ਤਰ੍ਹਾਂ ਦਾ ਜੀਵਨ ਜਿਉਣਾ ਹੈਗਾ। ਅਤੇ ਜੇ ਉਸ ਅਨੁਸਾਰ ਜੀਂਦਾ ਹੈ ਤਾਂ ਉਹ ਸਨਮੁਖ ਹੈ, ਹੁਕਮ ਵਿੱਚ ਹੈਗਾ। ਪਰ ਜੇ ਕੋਈ ਗੁਰ 'ਤੇ ਬੇਮੁਖ ਹੋਏ ਅਤੇ ਜੇ ਕੋਈ ਗੁਰ ਦੇ ਹੁਕਮ ਦੀ ਉਲੰਘਣਾ ਕਰਦਾ ਹੈ, ਆਪਣੀ ਮਰਜ਼ੀ ਅਨੁਸਾਰ ਚੱਲਦਾ ਹੈ, ਆਪਣੀ ਮਰਜ਼ੀ ਅਨੁਸਾਰ ਚੱਲਣ ਨੂੰ ਹੁਕਮ ਦਾ ਵਿਰੋਧ ਕਰਨਾ ਕਿਹਾ ਜਾਂ ਪਾਪ ਕਰਨਾ ਕਿਹਾ, ਹੁਕਮ ਵਿੱਚ ਚੱਲਣ ਨੂੰ ਪੁੰਨ ਕਿਹਾ ਗਿਆ ਹੈਗਾ। ਹੁਣ ਕਹਿੰਦੇ ਜੇ ਕੋਈ ਗੁਰ 'ਤੇ ਬੇਮੁਖ ਹੋਏ ਬਿਨ ਸਤਿਗੁਰ ਮੁਕਤ ਨਾ ਪਾਏ। ਅਤੇ ਜੇ ਕਹਿੰਦੇ ਗੁਰ ਤੋਂ ਕੋਈ ਬੇਮੁਖ ਹੋ ਜਾਏ, ਆਪਣੀ ਮਨ ਦੀ ਮਰਜ਼ੀ ਪਿੱਛੇ ਚੱਲਦਾ ਹੈ, ਪਰ ਉਸ ਨੂੰ ਫਿਰ ਵੀ ਜਿਹੜੀ ਉਹਦੀ ਮੁਕਤੀ ਤਾਂ ਹੀ ਹੋਣੀ ਆ ਜੇ ਉਹ ਸੱਚ ਦਾ ਗਿਆਨ ਲਵੇਗਾ। ਬਿਨ ਸਤਿਗੁਰ ਮੁਕਤ ਨਾ ਪਾਏ ਹੋਰ ਤੇ ਕਿਸੇ ਪੁੱਛ ਵਿਵੇਕੀਆਂ ਜਾਏ। ਕਹਿੰਦੇ ਜੇ ਤੁਹਾਨੂੰ ਲੱਗਦਾ ਹੈ ਹੋਰ ਵਿਵੇਕੀ ਜਿਹੜੇ ਜਿਨ੍ਹਾਂ ਨੂੰ ਸੱਚ ਦੀ ਸਮਝ ਉਹਨਾਂ ਨੂੰ ਪੁੱਛ ਲਓ। ਅਨੇਕ ਜੋਨੀ ਭਰਮ ਆਏ ਬਿਨ ਸਤਿਗੁਰ ਮੁਕਤ ਨਾ ਪਾਏ। ਅਤੇ ਜੇ ਉਹ ਇਸ ਤਰ੍ਹਾਂ ਨਹੀਂ ਕਰੇਗਾ, ਅਨੇਕਾਂ ਜੂਨਾਂ ਵਿੱਚ ਭਰਮ ਦੇ ਕਰਕੇ ਘੁੰਮਦਾ ਰਹੇਗਾ, ਪਰ ਅਖੀਰ ਵਿੱਚ ਜਿਹੜਾ ਹੈਗਾ ਸਮਝ ਜਿਹੜੀ ਹੈਗੀ ਆ, ਜਿਹੜਾ ਹੁਕਮ ਵਿੱਚ ਚੱਲਣ ਦੇ ਨਾਲ ਹੀ ਉਹਦਾ ਛੁਟਕਾਰਾ ਹੋਣਾ ਹੈ। ਇਸ ਕਰਕੇ ਜਿਹੜਾ ਹੁਕਮ ਵਿੱਚ ਚੱਲਣ ਦੀ ਗੁਰਬਾਣੀ ਆਪਾਂ ਨੂੰ ਜਾਣਕਾਰੀ ਦਿੰਦੀ ਹੈ। ਸਾਰੀ ਗੁਰਬਾਣੀ ਹੀ ਹੁਕਮ ਵਿੱਚ ਚੱਲਣ ਦਾ ਸੰਦੇਸ਼ ਹੈ। ਸੱਚ ਹੁਕਮ ਤੁਮਾਰਾ ਅੰਮ੍ਰਿਤ ਬਾਣੀ, ਸੀਤਲ ਪੁਰਖ ਦ੍ਰਿਸ਼ਟ ਸਿਆਣੀ। ਹੁਣ ਜਿਹੜਾ ਸਾਰੀ ਗੁਰਬਾਣੀ ਦਾ ਉਪਦੇਸ਼ ਇਹਨੂੰ ਹੁਕਮ ਕਿਹਾ ਗਿਆ ਹੈਗਾ। ਸੱਚ ਹੁਕਮ ਤੁਮਾਰਾ ਅੰਮ੍ਰਿਤ ਬਾਣੀ, ਇਹ ਅੰਮ੍ਰਿਤ ਬਾਣੀ, ਅੰਮ੍ਰਿਤ ਭਾਵ ਇਹਦੇ ਵਿੱਚ ਸੱਚ ਦਾ ਗਿਆਨ ਹੈਗਾ। ਸੀਤਲ ਪੁਰਖ ਦ੍ਰਿਸ਼ਟ ਸਿਆਣੀ, ਹੁਣ ਇਹ ਜਿਹੜੇ ਹਿਰਦੇ ਹੈਗੇ ਉਹਨਾਂ ਨੂੰ ਸੀਤਲ ਕਰਨ ਵਾਲੀ ਹੈਗੀ ਆ। ਜਿਹੜੇ ਸੁਜਾਨ ਪੁਰਖ ਹੈ, ਜਿਨ੍ਹਾਂ ਨੂੰ ਸੱਚ ਦੀ ਸਮਝ ਹੈ, ਉਹਨਾਂ ਨੇ ਇਹ ਪਰਉਪਕਾਰ ਕੀਤਾ ਹੈ ਆਪਾਂ 'ਤੇ, ਅਤੇ ਆਪਾਂ ਉਸ ਨੂੰ ਸਮਝ ਲਈਏ ਤਾਂ ਆਪਾਂ ਵੀ ਉਹਨਾਂ ਵਰਗੇ ਬਣ ਸਕਦੇ। ਕਿਉਂਕਿ ਜੈਸਾ ਸੇਵੇ ਤੈਸਾ ਹੋਏ, ਜਿੱਦਾਂ ਦਾ ਕੋਈ ਗਿਆਨ ਲੈਂਦਾ ਉੱਦਾਂ ਦਾ ਬਣ ਜਾਂਦਾ ਹੈ। ਜੰਮਣਾ ਮਰਨਾ ਹੁਕਮ ਹੈ, ਭਾਣੇ ਆਵੇ ਜਾਏ। ਹੁਕਮ ਕੀਏ ਮਨ ਭਾਵਦੇ, ਰਾਹੇ ਭੀੜੇ ਅੱਗੇ ਜਾਵਣਾ। ਨੰਗਾ ਦੋਜਕ ਚਾਲਿਆ ਤਾਂ ਦਿਸੇ ਖਰਾ ਡਰਾਵਣਾ, ਕਰ ਔਗਣ ਪਛੋ ਤਾਵਣਾ। ਹੁਣ ਜਿੰਨਾ ਚਿਰ ਜਿਹੜਾ ਮਨ ਆਪਣੀ ਮਨ ਦੀ ਮਰਜ਼ੀ ਅਨੁਸਾਰ ਚੱਲਦਾ ਹੈਗਾ ਅਤੇ ਉਨਾ ਚਿਰ ਇਹ ਦੁੱਖ ਪਾਉਂਦਾ ਹੈਗਾ। ਅਤੇ ਉਹਦੇ ਕਰਕੇ ਇਹਨੂੰ ਜਿਹੜਾ ਹੈਗਾ ਬਰੀਕ ਰਸਤੇ 'ਚ ਖੰਨਿਓ ਤਿੱਖੀ ਵਾਲੋਂ ਨਿੱਕੀ ਏਤ ਮਾਰਗ ਚੱਲਣਾ। ਬਰੀਕ ਜਿਹੜਾ ਹੈਗਾ, ਜਿਵੇਂ ਭਗਤ ਕਬੀਰ ਜੀ ਵੀ ਕਹਿ ਰਹੇ ਹਨ, ਮੁਕਤ ਦੁਆਰਾ ਸੰਕੜਾ ਰਾਈ ਦਸਵੇਂ ਪਾਏ, ਕਿ ਇਹ ਜਿਹੜਾ ਬਹੁਤ ਬਰੀਕ ਰਸਤਾ ਹੈਗਾ ਜਿਹਦੇ ਵਿੱਚ ਦੀ ਲੰਘਣਾ ਹੈ। ਹੁਣ ਬਰੀਕ ਰਸਤਾ ਜਿਹੜਾ ਹੈਗਾ ਇਹ ਹੈਗਾ ਕਿ ਹੁਕਮ ਜਿਹੜਾ ਹੈਗਾ, ਜਿਹੜਾ ਸੱਚ ਦਾ ਗਿਆਨ ਹੈਗਾ, ਸੱਚ ਦੇ ਗਿਆਨ ਨੂੰ ਧਾਰਨ ਕਰਕੇ ਆਪਾਂ ਇਹਦੇ ਵਿੱਚ ਦੀ ਇਹਨੂੰ ਆਪਾਂ ਕਮਾ ਕੇ ਇਸ ਸੰਸਾਰ 'ਚੋਂ ਆਪਣਾ ਜਿਹੜਾ ਨਿਕਲ ਸਕਦੇ ਹਾਂ। ਕਿਉਂਕਿ ਮਨ ਤੋਂ ਮੈਗਲ ਹੋਏ ਰਹੋ ਕਿਉਂ ਕਰ ਨਿਕਸਿਓ ਜਾਏ। ਹੁਣ ਮਨ ਤਾਂ ਜਿਹੜਾ ਹਾਥੀ ਬਣਿਆ ਹੋਇਆ ਹੈਗਾ, ਹੰਕਾਰ ਹੀ ਹੈਗਾ, ਉਹ ਬਰੀਕ ਰਸਤੇ ਵਿੱਚ ਕਿਵੇਂ ਲੰਘ ਸਕਦਾ ਹੈਗਾ। ਬਰੀਕ ਰਸਤੇ 'ਚ ਲੰਘਣ ਦੇ ਲਈ ਉਹਨੂੰ ਆਪਣੇ ਜਿਹੜਾ ਮਨ ਦੇ ਵਿੱਚ ਜਿਹੜੀਆਂ ਇੱਛਾਵਾਂ ਹੈਗੀਆਂ, ਉਹ ਮਨ ਦੀਆਂ ਇੱਛਾਵਾਂ ਕਰਕੇ ਤਾਂ ਉਹਦਾ ਜਿਹੜਾ ਬਬਲ ਫੁੱਲਿਆ ਹੈਗਾ, ਬਬਲ ਫੁੱਟ ਜਾਂਦਾ ਹੈਗਾ, ਉਹਨੂੰ ਕਿਹਾ ਭਰਮ ਦਾ ਅੰਡਾ ਫੁੱਟ ਗਿਆ। ਅਤੇ ਜਦੋਂ ਅੰਡਾ ਫੁੱਟ ਜਾਂਦਾ ਤਾਂ ਫਿਰ ਉਹ ਉਸ ਵਿੱਚ ਰਹਿੰਦਾ ਹੀ ਨਹੀਂ ਕੁਛ ਹੈਗਾ। ਜਦੋਂ ਰਹਿੰਦਾ ਨਹੀਂ ਕੁਛ ਹੁੰਦਾ, ਫਿਰ ਇਹਨੂੰ ਸਮਝ ਆਉਂਦੀ ਕਿ ਤੇਰਾ ਆਕਾਰ ਨਹੀਂ ਹੈ, ਨਿਰਾਕਾਰ ਆਕਾਰ ਹੈ ਆਪੇ ਭਰਮ ਭੁਲਾਏ। ਤੇਰਾ ਆਕਾਰ ਨਹੀਂ ਸੀਗਾ, ਪਰ ਤੂੰ ਭਰਮ ਦੇ ਕਰਕੇ ਆਪਣਾ ਐਡਾ ਵੱਡਾ ਆਕਾਰ ਕੀਤਾ ਹੈਗਾ। ਟਿਊਬ ਹੈਗਾ, ਟਿਊਬ ਦੇ ਵਿੱਚ ਜੇ ਕੋਈ ਪੈਂਚਰ ਹੋ ਜਾਂਦਾ ਹੈਗਾ, ਪਰ ਉਹ ਪੈਂਚਰ ਦਿਸਦਾ ਨਹੀਂ ਹੈ, ਪਰ ਫਿਰ ਵੀ ਹਵਾ ਨਿਕਲ ਜਾਂਦੀ ਹੈ। ਪਰ ਜਿਹੜਾ ਆਕਾਸ਼ ਹੈਗਾ, ਆਕਾਸ਼ ਤਾਂ ਹਵਾ ਨਾਲੋਂ ਵੀ ਸੂਖਸ਼ਮ ਹੈਗਾ। ਆਤਮਾ ਜਿਹੜੀ ਹੈਗੀ ਉਹ ਤਾਂ ਹਵਾ ਨਾਲੋਂ ਵੀ ਸੂਖਸ਼ਮ ਹੈਗੀ ਹੈ। ਅਤੇ ਹੁਕਮ ਵਿੱਚ ਆਉਂਦਾ ਕਿਉਂ ਹੈ? ਹੁਕਮ ਲਾਅ ਆਫ ਨੇਚਰ ਹੈਗਾ। ਹੁਕਮ ਜਿਨ੍ਹਾਂ ਨੂੰ ਸੱਚ ਦਾ ਗਿਆਨ, ਉਹਨਾਂ ਦੀ ਇੱਛਾ ਸ਼ਕਤੀ ਹੈ। ਇਹਨਾਂ ਜੀਵ ਜਿਹੜਿਆਂ ਦੇ ਅੰਦਰ ਕਮੀ ਪੈਦਾ ਹੋ ਜਾਂਦੀ, ਉਹਨਾਂ ਨੂੰ ਫਿਰ ਬਰਾਬਰ ਉਸ ਅਵਸਥਾ ਵਿੱਚ ਲਿਆਉਣ ਲਈ ਇਹ ਹੁਕਮ ਹੈ। ਅਤੇ ਹੁਕਮ ਦੇ ਵਿੱਚ ਹੀ ਇਹਨਾਂ ਦਾ ਜਿਹੜਾ ਛੁਟਕਾਰਾ ਹੋਣਾ ਹੈਗਾ। ਕਿਉਂਕਿ ਹੁਕਮ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਈ, ਸਭ ਕੁਛ ਹੁਕਮ ਦੇ ਵਿੱਚ ਹੈ। ਹੁਕਮ ਨੂੰ ਹੀ ਭਾਣਾ ਕਿਹਾ ਗਿਆ ਹੈਗਾ। ਗੁਰ ਕੇ ਭਾਣੇ ਜੇ ਚੱਲੇ ਵਿੱਚ ਬੋਹਿਤ ਬੈਠਾ ਹੈ। ਵੀ ਜੇ ਆਪਣੇ ਮੂਲ ਅਨੁਸਾਰ, ਕਿਉਂਕਿ ਮੂਲ ਪਹਿਲਾਂ ਹੀ ਹੁਕਮ ਅਨੁਸਾਰ ਹੈ, ਜੇ ਉਹਦੇ ਅਨੁਸਾਰ ਚੱਲੀਏ ਤਾਂ ਆਪਾਂ ਵੀ ਜਿਹੜਾ ਹੈ ਹੁਕਮ ਜਹਾਜ਼ ਹੈਗਾ, ਜਿਹੜਾ ਸੱਚ ਦਾ ਜਹਾਜ਼ ਹੈਗਾ, ਜਿਹੜਾ ਸੱਚ ਵਾਲੀ ਫਿਲਾਸਫੀ ਹੈਗੀ, ਉਹਦੇ ਵਿੱਚ ਮਿਲਾਪ ਹੋ ਸਕਦਾ। ਆਪਾਂ ਵੀ ਉਹਦੇ ਵਿੱਚ ਸਮਾ ਸਕਦੇ ਹਾਂ। ਗੁਰ ਸ਼ਬਦ ਸਮਾਏ ਅਵਰ ਨਾ ਜਾਣੇ ਕੋਈ ਜੀਓ। ਫਿਰ ਆਪਾਂ ਵੀ ਸ਼ਬਦ ਰੂਪ ਹੋ ਸਕਦੇ ਹਾਂ। ਫਿਰ ਆਪਾਂ ਦੇ ਲਈ ਦੂਸਰਾ ਨਹੀਂ ਰਹਿ ਜਾਂਦਾ। ਦੂਸਰਾ ਉਹਨਾਂ ਚਿਰ ਹੈ ਜਿੰਨਾ ਚਿਰ ਆਪਣੇ ਅੰਦਰ ਅਗਿਆਨਤਾ ਹੈ। ਕੱਪੜ ਰੂਪ ਸੁਹਾਵਣਾ, ਛੱਡ ਦੁਨੀਆ ਅੰਦਰ ਜਾਵਣਾ। ਮੰਦਾ ਚੰਗਾ ਆਪਣਾ ਆਪੇ ਹੀ ਕੀਤਾ ਪਾਵਣਾ। ਹੁਣ ਕੱਪੜਾ ਜਿਹੜਾ ਹੈਗਾ, ਜਦੋਂ ਆਪਣੇ ਅੰਦਰ ਕਮੀ ਹੁੰਦੀ ਹੈ, ਮਾਇਆ ਦੀਆਂ ਇੱਛਾਵਾਂ ਹੁੰਦੀਆਂ, ਉਹਦੇ ਕਰਕੇ ਆਪਾਂ ਨੂੰ ਕੱਪੜਾ ਮਿਲਦਾ ਹੈ। ਇਹ ਕੱਪੜਾ ਜਿਹੜਾ ਜਿਹੜਾ ਸਰੀਰ ਹੈ, ਪੰਜ ਭੂਤਿਕ ਸਰੀਰ ਹੈਗਾ, ਅਪ ਤੇਜ ਵਾਜੂ ਪ੍ਰਿਥਵੀ ਆਕਾਸ਼ਾ। ਇਹਦੇ ਵਿੱਚ ਪਾਣੀ ਹੈਗਾ, ਅੱਗ ਹੈਗੀ ਆ,
ਹਵਾ ਹੈਗੀ ਆ, ਪ੍ਰਿਥਵੀ ਹੈਗੀ, ਮਿੱਟੀ ਦਾ ਤੱਤ ਹੈਗਾ, ਆਕਾਸ਼ ਦਾ ਤੱਤ ਹੈਗਾ। ਇਹ 5 ਤੱਤ ਜਿਹੜੇ ਹੈਗੇ ਆ, 5 ਭੂਤਿਕ ਸਰੀਰ ਹੈਗਾ, ਇਹਨੂੰ ਕੱਪੜਾ ਕਿਹਾ ਗਿਆ ਹੈ। ਹੁਣ ਆਪਾਂ ਇਹ ਸਰੀਰ ਜਿਹੜਾ ਇਹਨੂੰ ਛੱਡ ਕੇ ਕੱਪੜਾ, ਸਰੀਰ ਦੇ ਉੱਤੇ ਪਾਏ ਕੱਪੜਿਆਂ ਨੂੰ ਕੱਪੜਾ ਸਮਝੀ ਜਾਂਦੇ ਹਾਂ। ਇਸੇ ਕਰਕੇ ਗੁਰਬਾਣੀ ਵਿੱਚ ਹੈ ਕਿ ਵਿਦਿਆ ਸੋਧੇ ਤੱਤ ਲਹੇ। ਜੇ ਆਪਾਂ ਵਿਦਿਆ ਨੂੰ ਪਹਿਲਾਂ ਵਿਚਾਰਾਂਗੇ, ਕਹਿੰਦੇ ਵਿਦਿਆ ਵਿਚਾਰੀ ਤਾਂ ਪਰਉਪਕਾਰੀ। ਜੇ ਵਿਦਿਆ ਦੀ ਵਿਚਾਰ ਕਰਦੇ ਹਾਂ ਤਾਂ ਉਹ ਪਰਉਪਕਾਰੀ ਹੈਗੀ ਆ। ਜੇ ਆਪਾਂ ਜਿਹੜੀ ਵਿਦਿਆ ਹੈਗੀ ਆ, ਗੁਰਬਾਣੀ ਵਿੱਚ ਜਿਹੜੇ ਅਰਥ ਹੈਗੇ ਆ, ਉਹ ਆਤਮਾ ਪ੍ਰਾਤਮਾ ਦੀ ਗੱਲ ਕਰਦੀ ਹੈਗੀ ਆ। ਪਰ ਆਪਾਂ ਅਰਥਾਂ ਨੂੰ, ਜੇ ਉਹ ਕੱਪੜਾ ਹੁਣ ਸਰੀਰ ਨੂੰ ਮੰਨ ਲਿਆ, ਸਰੀਰ 'ਤੇ ਪਾਏ ਹੋਏ ਕੱਪੜਿਆਂ ਦੇ ਹਿਸਾਬ ਨਾਲ ਆਪਾਂ ਨੂੰ ਕਿਸੇ ਨੂੰ ਸਿੱਖ ਮੰਨਦੇ ਆ, ਕਿਸੇ ਨੂੰ ਹਿੰਦੂ ਮੰਨਦੇ, ਕਿਸੇ ਨੂੰ ਮੁਸਲਮਾਨ, ਕਿਸੇ ਨੂੰ ਈਸਾਈ ਮੰਨਦੇ ਆ, ਤਾਂ ਆਪਾਂ ਅਗਿਆਨੀ ਹੈਗੇ ਆ। ਗੁਰਬਾਣੀ ਵਿੱਚ ਵਚਨ ਹੈ, ਸਭ ਤੇ ਨੀਚ ਆਤਮ ਕਰ ਜਾਣੋ, ਮਨ ਮੈਂ ਇਹ ਸੁਖ ਧਾਰੋ। ਜੇ ਕੋਈ ਨੀਚ ਹੈ, ਭਾਵ ਉਹਦੇ ਵਿੱਚ ਕਮੀ ਹੈਗੀ ਆ, ਤੇ ਉਹ ਆਤਮਾ ਕਰਕੇ ਆ। ਆਤਮਾ ਜਿਹੜੀ ਉਹ ਜੋਤ ਸਰੂਪ ਹੈਗੀ ਆ, ਉਹਦੇ ਵਿੱਚ ਇਨਫੋਰਮੇਸ਼ਨ ਹੈਗੀ ਆ। ਉਹਨੂੰ ਕਿਹਾ ਖਾਲਸਾ ਮੇਰਾ ਬੁੱਧ ਔਰ ਗਿਆਨ। ਖਾਲਸਾ ਕੱਪੜਿਆਂ ਨੂੰ ਨਹੀਂ ਕਿਹਾ ਹੈਗਾ, ਖਾਲਸਾ ਬੁੱਧ ਮੀਨ ਅਕਲ ਤੇ ਵਿੱਚ ਜਿਹੜਾ ਗਿਆਨ ਹੈਗਾ ਉਹਨੂੰ ਕਿਹਾ ਗਿਆ। ਹੁਣ ਜੇ ਕਿਸੇ ਦੇ ਅੰਦਰ ਸੱਚ ਦਾ ਗਿਆਨ ਹੋਊਗਾ ਤਾਂ ਉਹਦੀ ਸੱਚ ਵਾਲੀ ਬੁੱਧ ਹੈ, ਉਹਦੀ ਗੁਰਮਤ ਵਾਲੀ ਬੁੱਧ ਹੈ। ਉਹਨੂੰ ਕਿਹਾ ਕਿ ਗੁਰ ਕੀ ਮਤੁ ਲੈ ਆਣੇ, ਭਗਤੀ ਬਿਨਾ ਬਹੁ ਡੂਬੇ ਸਿਆਣੇ। ਕਿ ਜਿਹੜੀ ਸੱਚ ਦੀ ਭਗਤੀ ਹੈ, ਸੱਚ ਦੇ ਹੁਕਮ ਅਨੁਸਾਰ ਚੱਲਣ ਤੋਂ ਬਗੈਰ ਵੱਡੇ ਵੱਡੇ ਸਿਆਣੇ ਡੁੱਬ ਗਏ। ਹੁਣ ਗੁਰ ਕੀ ਮੱਤ ਜਿਹੜੀ ਹੈਗੀ ਆ, ਵਿਵੇਕ ਬੁੱਧ ਵੀ ਕਿਹਾ ਗਿਆ ਹੈ ਉਹਨੂੰ, ਤੇ ਉਹਨੂੰ ਅਸ਼ਟਵੀਂ ਅਸ਼ਟ ਧਾਤ ਕੀ ਕਾਇਆ ਵੀ ਕਿਹਾ ਗਿਆ ਹੈਗਾ। ਹੁਣ ਇੱਕ ਤਾਂ ਵਿਵੇਕ ਬੁੱਧ ਹੈਗੀ ਆ, ਵਿਵੇਕ ਬੁੱਧ ਆਪਾਂ ਨੂੰ ਹੁਕਮ ਵਿੱਚ ਚੱਲਣ ਲਈ ਕਹਿ ਰਹੀ ਹੈ। ਪਰ ਦੂਸਰੇ ਪਾਸੇ ਜਿਹੜੀ ਕਰਮ ਫਿਲਾਸਫੀ ਹੈਗੀ ਹੈ, ਕਰਮ ਫਿਲਾਸਫੀ ਇਹ ਮੰਨਦੀ ਹੈ ਕਿ ਜਿਹੜਾ ਜੀਵ ਦਾ ਜਨਮ ਉਹ ਕਰਮ ਕਰਕੇ ਹੋਇਆ ਹੈਗਾ। ਇਸੇ ਕਰਕੇ ਗੁਰਬਾਣੀ ਵਿੱਚ ਸ਼ਬਦ ਆਉਂਦਾ ਕਿ ਕਰਮ ਬਧ ਤੁਮ ਜੀਓ ਕਹਿਤ ਹੈ, ਕਰਮੈ ਕਿਨ ਜੀਓ ਦੀਨ ਰਹੇ। ਤੁਸੀਂ ਕਹਿ ਰਹੇ ਹੋ ਕਿ ਜੀਵ ਜਿਹੜਾ ਕਰਮਾਂ ਦਾ ਵਧਾਉਂਦਾ ਜਾਂਦਾ ਹੈਗਾ, ਤੇ ਕਰਮ ਇਹਨੂੰ ਕਿੱਥੋਂ ਮਿਲ ਗਏ। ਜਿਹੜਾ ਸਭ ਤੋਂ ਪਹਿਲਾ ਜਨਮ ਸੀ ਉਹ ਕਿਸ ਤਰ੍ਹਾਂ ਹੋਇਆ। ਸੁਖਮਨੀ ਸਾਹਿਬ ਵਿੱਚ ਆਪਾਂ ਪੜ੍ਹਦੇ ਹਾਂ, ਜਬ ਆਕਾਰ ਕਛੂ ਨਾ ਦ੍ਰਿਸ਼ਟੇਤਾ ਤਬ ਪਾਪ ਪੁੰਨ ਕਹਤੇ ਹੋ। ਤੇ ਕਹਿੰਦੇ ਜਦੋਂ ਇਹਦਾ ਕੋਈ ਆਕਾਰ ਨਹੀਂ ਸੀ, ਸਿਰਫ ਜੋਤ ਸਰੂਪ ਸੀਗਾ, ਨਿਰਾਕਾਰ ਸਰੂਪ ਸੀ, ਅਕਾਲ ਮੂਰਤ ਸੀਗਾ, ਤੇ ਉਸ ਟਾਈਮ ਪਾਪ ਤਾਂ ਇਹਨੇ ਕੋਈ ਕੀਤਾ ਨਹੀਂ, ਤਾਂ ਫਿਰ ਇਹ ਸਰੀਰ ਕਿਉਂ ਧਾਰਨ ਕੀਤਾ ਹੈਗਾ। ਸਰੀਰ ਧਾਰਨ ਕਰਨ ਦਾ ਰੀਜ਼ਨ ਕੀ ਹੈ, ਕਾਰਨ ਕੀ ਹੈ। ਜਬ ਧਾਰੀ ਆਪਨ ਸੁਨ ਸਮਾਧ ਤਬ ਬੈਰ ਵਿਰੋਧ ਕੇ ਸੰਗ ਸਮਾਧ। ਕਹਿੰਦੇ ਜਦੋਂ ਸੁਨ ਸਮਾਧੀ ਵਿੱਚ ਸੀਗਾ ਇਹ, ਤਾਂ ਇਹਦੀ ਸੁੰਨ ਸਮਾਧੀ ਸੀਗੀ, ਤੇ ਫਿਰ ਇਹ ਵੈਰ ਵਿਰੋਧ ਤਾਂ ਕਿਸੇ ਨਾਲ ਕਮਾ ਹੀ ਨਹੀਂ ਸਕਦਾ ਹੈਗਾ। ਹੁਣ ਜਿਹੜਾ ਵੈਰ ਵਿਰੋਧ ਕਮਾਉਣਾ ਹੈਗਾ ਉਹ ਸਰੀਰ ਨਾਲ ਕਮਾਇਆ ਜਾ ਸਕਦਾ। ਇਸ ਕਰਕੇ ਜਿਹੜਾ ਜਨਮ ਹੈ, ਗੁਰਬਾਣੀ ਜਿਹੜਾ ਜਨਮ ਹੈਗਾ ਉਹ ਭਰਮ ਤੋਂ ਮੰਨਦੀ ਹੈ। ਭਰਮੇ ਭੂਲਾ ਦੁੱਧ ਸਤਾਵੇ। ਭਰਮ ਦੇ ਕਰਕੇ ਜਿਹੜਾ ਜਨਮ ਹੈਗਾ, ਭਰਮ ਦੇ ਕਰਕੇ ਇਹਦੇ ਅੰਦਰ ਮਾਇਆ ਦੀ ਇੱਛਾ ਪੈਦਾ ਹੋਈ। ਮਾਇਆ ਦੀ ਇੱਛਾ ਪੈਦਾ ਹੋਣ ਕਰਕੇ ਇਹ ਸੰਸਾਰ ਜਿਹੜਾ ਸਾਰਾ ਸ੍ਰਿਸ਼ਟੀ ਹੈਗੀ ਆ, ਇਹ ਪਰਮੇਸ਼ਰ ਨੇ ਜਿਹੜੇ ਜੀਵਾਂ ਵਿੱਚ ਕਮੀ ਹੈਗੀ ਆ, ਕਹਿੰਦੇ ਪ੍ਰਿਥਮੇ ਰਚਿਆ ਸਤ ਕਾ ਖੇੜਾ, ਤ੍ਰਿਤੀਏ ਮੇ ਕਿਛ ਭਇਆ ਦਤੇੜਾ, ਦੁਤੀਆ ਅਰਧੋ ਅਰਧ ਸਮਾਇਆ, ਏਕ ਰਹਿ ਤਾਂ ਏਕ ਦਿਖਾਇਆ। ਹੁਣ ਕਿ ਸਭ ਤੋਂ ਪਹਿਲਾਂ ਜਿਹੜਾ ਸੱਚ, ਸਾਰੇ ਸੱਚ ਸਰੂਪੇ ਸੀਗੇ, ਪਰ ਜਿਨ੍ਹਾਂ ਦੇ ਅੰਦਰ ਕਮੀ ਪੈਦਾ ਹੋ ਗਈ, ਤੇੜ ਪੈਦਾ ਹੋ ਗਈ, ਮਾਇਆ ਦੀ ਇੱਛਾ ਪੈਦਾ ਹੋ ਗਈ, ਭਰਮ ਪੈਦਾ ਹੋਇਆ, ਅਗਿਆਨਤਾ ਪੈਦਾ ਹੋਈ, ਤੇ ਉਹ ਜਿਹੜੇ ਹੈਗੇ ਉਹ ਦੁਤੀਆ ਅਰਧੋ ਅਰਧ ਸਮਾਇਆ। ਉਹ ਮਾਂ ਦੇ ਗਰਭ ਵਿੱਚ ਜਿਹੜਾ ਹੈਗਾ ਉਹਨਾਂ ਦਾ ਜਿਹੜਾ ਵਾਸ ਹੁੰਦਾ ਹੈ। ਦੂਤੀਆ ਇਹ ਵੀ ਆ ਜਾਂਦਾ ਕਿ ਜਦੋਂ ਕਿਸੇ ਦੇ ਅੰਦਰ ਦੋ ਫਿਲਾਸਫੀਆਂ ਪੈਦਾ ਹੋ ਜਾਂਦੀ, ਇੱਕ ਹੁਕਮ ਫਿਲਾਸਫੀ ਤੇ ਇੱਕ ਮਾਨਵਤ ਵਾਲੀ ਫਿਲਾਸਫੀ, ਕਿ ਮੈਂ ਕੁਛ ਕਰ ਸਕਦਾ ਹਾਂ। ਇਹ ਦੋਨਾਂ ਫਿਲਾਸਫੀਆਂ ਜਿਹੜੀਆਂ ਜੋਤ ਵਿੱਚ, ਜਦੋਂ ਦੋ ਇਹ ਫਿਲਾਸਫੀਆਂ ਹੈਗੀਆਂ, ਬ੍ਰਹਮ ਜਮਾ ਅੰਡ, ਜਿਹੜਾ ਇੱਕ ਜੋਤ ਹੈ, ਇੱਕ ਉਹਦੇ ਵਿੱਚ ਅਗਿਆਨਤਾ ਹੈਗੀ, ਉਹਦੇ ਵਿੱਚ ਜਿਹੜਾ ਭਰਮ ਹੈ। ਜਿਹੜਾ ਭਰਮ ਹੈਗਾ, ਭਰਮ ਦੇ ਕਰਕੇ ਸਰੀਰ ਹੈਗਾ। ਇਸੇ ਕਰਕੇ ਕਿਹਾ ਕਿ ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਏ। ਹੁਣ ਜਿਹੜਾ ਇਹਦੇ ਬ੍ਰਹਮ ਦੇ ਵਿੱਚ ਜਿਹੜੀ ਅਗਿਆਨਤਾ ਹੈਗੀ, ਉਹ ਅੰਡਾ ਜਿਹੜਾ ਹੈਗਾ ਉਹ ਹੀ ਸਰੀਰ ਹੈਗਾ। ਅਗਿਆਨਤਾ ਉਹ ਭਰਮ ਵਾਲਾ ਅੰਡਾ ਹੈਗਾ। ਉਹ ਅੰਡਾ ਭਰਮ ਦਾ ਜਿਹੜਾ ਬਹੁਤ ਵੱਡਾ ਅੰਡਾ ਹੈਗਾ, 3 ਲੋਕ ਦਾ ਅੰਡਾ ਹੈਗਾ। ਉਹ 3 ਲੋਕ ਵਾਲਾ ਅੰਡਾ ਹੀ ਮਨ ਹੈਗਾ। ਬ੍ਰਹਮ ਗਿਆਨੀ ਕੇ ਮਨ ਪ੍ਰਗਾਸ, ਜੈਸੇ ਧਾਰੂ ਪਰ ਆਕਾਸ। ਹੁਣ ਜਿਹੜਾ ਬ੍ਰਹਮ ਗਿਆਨੀ ਹੈਗਾ ਉਹਨੂੰ ਇਹ 3 ਲੋਕਾਂ ਦੀ ਜਾਣਕਾਰੀ ਹੁੰਦੀ ਹੈ। ਤੇ ਜਿਹੜਾ ਚੌਥਾ ਹੈਗਾ, ਚੌਥਾ ਲੋਕ ਜਿਹੜਾ ਹੈਗਾ ਉਹ ਸੱਚਖੰਡ ਹੈਗਾ। ਜਿਨ੍ਹਾਂ ਨੂੰ ਸੱਚ ਦੀ ਸਮਝ ਆ ਉਹ ਸੱਚਖੰਡ ਵਿੱਚ ਹਮੇਸ਼ਾ ਹੀ ਰਹਿੰਦੇ ਹੈਗੇ, ਤੇ ਜਿਨ੍ਹਾਂ ਨੂੰ ਭਰਮ ਹੈਗਾ ਤੇ ਉਹ ਫਿਰ ਝੂਠਖੰਡ ਦੇ ਵਿੱਚ ਰਹਿਣਗੇ। ਹੁਣ ਇਸੇ ਕਰਕੇ ਇਸ ਸੰਸਾਰ ਦੇ ਵਿੱਚ ਜਦੋਂ ਦੁਤੀਆ ਅਰਧੋ ਅਰਧ ਸਮਾਇਆ, ਏਕ ਰਹਿਆ ਤਾਂ ਏਕ ਦਿਖਾਇਆ, ਗਰਭੇ ਵਿੱਚ ਨਿਕਲ ਆਇਆ, ਖਾਸਮ ਬਸਾਰ ਦੂਨੀ ਚਿੱਤ ਲਾਇਆ। ਹੁਣ ਜਦੋਂ ਇੰਨਾ ਚਿਰ ਗਰਭ ਵਿੱਚ ਹੁੰਦਾ ਹੈ ਤੇ ਉਨਾ ਚਿਰ ਇਹ ਸ਼ਬਦ ਨਾਲ ਜੁੜਿਆ ਰਹਿੰਦਾ ਹੈ, ਪਰ ਇਹ ਆਪਣਾ ਸਰੀਰ ਬਣਾਉਂਦਾ, ਉਰਧ ਤਪ ਕਰਦਾ, ਉੱਥੇ ਉਲਟਾ ਤਪ ਕਰਦਾ, ਮਾਇਆ ਦੇ ਨਾਲ ਜੁੜਦਾ ਕਿ ਸਰੀਰ ਬਣਾਉਣਾ ਹੈ। ਸਰੀਰ ਬਣਾ ਕੇ ਫਿਰ ਆਪਣਾ ਜਿਹੜਾ ਕੰਮ ਰਹਿ ਗਿਆ, ਜਿਹੜਾ ਗਿਆਨ ਨੂੰ ਆਪਾਂ ਸਮਝਣਾ, ਆਪਣੇ ਆਪੇ ਨੂੰ ਸਮਝਣਾ ਹੈਗਾ। ਏਕ ਰਹਿਆ ਤਾਂ ਏਕ ਦਿਖਾਇਆ। ਹੁਣ ਜਦੋਂ ਆਪਾਂ ਸੰਸਾਰ ਵਿੱਚ ਇੱਥੇ ਵਿਚਰ ਰਹੇ ਹਾਂ, ਤੇ ਜੇ ਆਪਾਂ ਨੂੰ ਇੱਕ ਹੋ ਜਾਏਗੀ, ਫਿਰ ਦੁਬਾਰਾ ਕਹਿੰਦੇ ਜੈ ਜਗ ਮੈਂ ਏਕ ਕੋ ਆਇਆ, ਜਨਮਤ ਮੋਹਿਆ ਮੋਹਨੀ ਮਾਇਆ। ਹੁਣ ਇੱਥੇ ਆਪਾਂ ਇੱਕ ਹੋਣ ਲਈ ਆਏ। ਇੱਕ ਹੋਣ ਦਾ ਮਤਲਬ ਬਸ ਸੱਚ ਬਣਨ ਲਈ ਆਏ ਹੈਗੇ ਆ, ਕਿਉਂਕਿ ਆਪਾਂ ਸੱਚ ਸਰੂਪ ਤੋਂ ਥੱਲੇ ਗਿਰ ਗਏ ਹਾਂ। ਭਾਵ ਆਪਾਂ ਨੇ ਵਿੱਚ ਇੱਛਾ ਪੈਦਾ ਹੋ ਗਈ ਮਾਇਆ ਦੀ ਹੈ, ਤੇ ਉਹ ਦੁਬਿਧਾ ਦੇ ਕਰਕੇ ਆਪਣਾ ਜਿਹੜਾ ਸਿਸਟਮ ਹੈਗਾ ਆਪਾਂ 2 ਹੋ ਗਏ। ਜਿੰਨਾ ਚਿਰ ਮਨ ਵਿੱਚ 2 ਵਿਚਾਰ ਆ, ਇੱਕ ਸੱਚ ਹੈ ਵਿੱਚ ਝੂਠ ਹੈਗਾ, ਉਹਨਾਂ ਚਿਰ 2 ਹੈਗੇ, ਤੇ ਇਹ 2 ਤੋਂ 1 ਨੂੰ ਕਰਨਾ ਹੈਗਾ।
ਇਸੇ ਕਰਕੇ ਗੁਰਬਾਣੀ ਦਾ ਜੇ ਉਪਦੇਸ਼ ਆਪਾਂ ਲੈ ਲਵਾਂਗੇ, ਸੁਣ ਕੇ ਮੰਨ ਲਵਾਂਗੇ, ਉਹਦੇ ਅਨੁਸਾਰ ਚੱਲਾਂਗੇ, ਤਾਂ ਜਾ ਕੇ ਆਪਾਂ ਇੱਕ ਹੋ ਕੇ ਆਪਣੇ ਨਿੱਜ ਘਰ ਵਿੱਚ ਵਾਸਾ ਹੋ ਸਕਦਾ ਹੈ। ਜਿੰਨਾ ਚਿਰ ਆਪਣੇ ਅੰਦਰ ਮਾਇਆ ਦੀਆਂ ਇੱਛਾਵਾਂ ਹਨ, ਉਨਾ ਚਿਰ ਆਪਾਂ ਸੁੰਨ ਸਮਾਧ ਨਹੀਂ ਹੋ ਸਕਦੇ। ਸੁੰਨ ਸਮਾਧ ਤੋਂ ਬਾਅਦ ਸਹਿਜ ਸਮਾਧ ਹੈਗੀ ਹੈ। ਸੁੰਨ ਸਮਾਧ ਦਾ ਮਤਲਬ ਹੁੰਦਾ ਹੈ ਕਿ ਜਿਹੜਾ ਮਾਇਆ ਦੀਆਂ ਇੱਛਾਵਾਂ ਨੂੰ ਤਿਆਗ ਕੇ ਆਪਾਂ ਜਿਹੜਾ ਹੁਕਮ ਅਨੁਸਾਰ ਚੱਲਦੇ ਹਾਂ, ਉਹਨੂੰ ਸੁੰਨ ਸਮਾਧ ਕਿਹਾ ਗਿਆ ਹੈ। ਪਰ ਸਹਿਜ ਸਮਾਧ ਹੈਗੀ, ਸਹਿਜ ਸਮਾਧ ਅਪਾਦ ਰਹਿਤ ਵੱਡੇ ਭਾਗ ਫੁਨ ਲਾਗੀ। ਜਿਹੜੀ ਸਹਿਜ ਸਮਾਧ ਹੈਗੀ ਆ, ਵੱਡੇ ਭਾਗ ਉਦੋਂ ਹੁੰਦੇ ਆ ਜਦੋਂ ਸੱਚ ਦੀ ਸਮਝ ਆ ਜਾਂਦੀ ਹੈ। ਬ੍ਰਹਮ ਦੀਸੇ ਬ੍ਰਹਮ ਸੁਣੀਏ, ਏਕੋ ਏਕ ਵਖਾਣੀਏ, ਆਤਮ ਪਸਾਰਾ ਕਰਨ ਹਾਰਾ ਏਕ ਬਿਨਾ ਨਹੀਂ ਜਾਣੀਏ। ਜਦੋਂ ਆਪਾਂ ਨੂੰ ਪਤਾ ਲੱਗਦਾ ਕਿ ਹਰੇਕ ਵਿੱਚ ਬ੍ਰਹਮ ਹੈਗਾ ਤੇ ਬ੍ਰਹਮ ਦਾ ਜਿਹੜਾ ਮਨ ਹੈਗਾ ਉਹ ਬ੍ਰਹਮਾ ਹੈਗਾ। ਜਦੋਂ ਆਪਾਂ ਚਿੱਤ ਕਹਿੰਦੇ ਹਾਂ, ਚਿੱਤ ਦਾ ਮਤਲਬ ਜਿਹੜਾ ਆਪਣੇ ਅੰਦਰ ਜਿਹੜੀ ਤੱਤ ਹੈਗਾ, ਜੋਤ ਹੈਗੀ, ਉਹ ਬ੍ਰਹਮ ਹੈਗੀ ਆ। ਤੇ ਉਹਦਾ ਜਿਹੜਾ ਮਨ ਹੈਗਾ, ਉਹ ਜਿਹੜੀ ਉਹਦੇ ਅੰਦਰ ਇੱਛਾ ਹੈਗੀ ਮਾਇਆ ਦੀ, ਉਹ ਮਨ ਹੈਗਾ। ਤੇ ਉਹਨੂੰ ਮਨ ਨੂੰ ਬ੍ਰਹਮਾ ਕਿਹਾ ਗਿਆ ਹੈ। ਕੇਤੇ ਬਰਮੇ ਘਾਟ ਤਕੜ ਗਏ, ਰੂਪ ਰੰਗ ਕੇ ਬੇਸ। ਹੁਣ ਇਸੇ ਕਰਕੇ ਆਪਾਂ ਇੱਕ ਗਿਣਤੀ ਤੋਂ ਬਾਹਰ ਦੀ ਗੱਲ ਹੈ ਕਿ ਗਿਣਤੀ ਵਿੱਚ ਨਹੀਂ ਕੀਤੇ ਚੱਲਦੇ ਕਿ ਕਿੰਨੇ ਬਰਮੇ ਜਿਹੜੇ ਆਪਣੀ ਘਾਟ ਤੇ ਘੜ ਰਹਿ ਗਏ, ਸਾਰੇ ਆਪਣੀ ਬੁੱਧੀ ਨੂੰ ਘੜ ਰਹਿ ਗਏ। ਬੁੱਧੀ ਨੂੰ ਘੜਨਾ ਕਹਿ ਲਓ, ਚਿੱਤ ਨੂੰ ਘੜਨਾ ਕਹਿ ਲਓ, ਮਨ ਨੂੰ ਘੜਨਾ ਕਹਿ ਲਓ, ਹਿਰਦੇ ਨੂੰ ਘੜਨਾ ਕਹਿ ਲਓ। ਇਹ ਸਭ ਜਿਹੜੀ ਘਾਟ ਹੈਗੀ, ਇਹਦਾ ਮਤਲਬ ਘੜਨ ਦਾ ਮਤਲਬ ਹੁੰਦਾ ਆਪਣੇ ਵਿੱਚ ਮਾਇਆ ਦੀਆਂ ਇੱਛਾਵਾਂ ਹਨ, ਅਗਿਆਨਤਾ ਹੈ, ਭਰਮ ਹੈ। ਉਹ ਭਰਮ ਨੂੰ ਸੱਚ ਦੀ ਕਸਵੱਟੀ 'ਤੇ ਲਾ ਕੇ ਉਹ ਜਿਹੜਾ ਭਰਮ ਨੂੰ ਖਤਮ ਕਰਨਾ, ਉਹ ਕਮੀ ਨੂੰ ਖਤਮ ਕਰਨਾ। ਕਿਉਂਕਿ ਉਹ ਕਮੀਆਂ ਦੇ ਕਰਕੇ ਆਪਾਂ ਬੰਧਨ 'ਚ ਬੰਧਨ ਪਾਇਆ, ਮੁਕਤੇ ਗੁਰੀ ਅਨੰਦ ਬੁਝਾਇਆ। ਹੁਣ ਉਹ ਜਿਹੜੀ ਅਗਿਆਨਤਾ ਸੰਸਾਰ ਤੋਂ ਲਈ ਹੈ, ਉਹਦੇ ਕਰਕੇ ਆਪਾਂ ਬੰਧਨਾਂ ਵਿੱਚ ਪਏ ਹਾਂ। ਪਰ ਜੇ ਆਪਣੇ ਮੂਲ ਨੂੰ ਸਮਝੀਏ, ਜਿਹੜਾ ਆਪਣੇ ਅੰਦਰ ਸਾਹ ਲੈਂਦਾ ਹੈ ਉਹ ਮੁਕਤ ਹੈ। ਕਹਿੰਦੇ ਐਸੇ ਗੁਰ ਕੋ ਬਲ ਬਲ ਜਾਈਏ, ਆਪ ਮੁਕਤ ਮੋਹਿ ਤਾਰੇ। ਹੁਣ ਆਪ ਤਾਂ ਮੁਕਤ ਹੈਗਾ, ਉਹਦੇ ਵਿੱਚ ਜਿਹੜੇ 4 ਗੁਣ ਹੈਗੇ ਆ, ਓਂਕਾਰ, ਸਤਨਾਮ, ਕਰਤਾ ਪੁਰਖ, ਸਵੈਭੰਗ। ਹੁਣ ਉਹਨੂੰ ਸੱਚ ਦੀ ਸਮਝ ਹੈਗੀ, ਕਿਉਂਕਿ ਉਹ ਹੁਕਮ ਨਾਲ ਜੁੜਿਆ ਹੁਕਮੀ ਬੰਦਾ ਹੈਗਾ। ਉਹਦੇ ਵਿੱਚ ਜਿਹੜਾ ਚਿੱਤ ਹੈਗਾ, ਉਹਦੇ ਵਿੱਚ 4 ਗੁਣ ਹੈ, ਜਾਂ ਕਹਿ ਲਓ ਜਿਹੜਾ ਸ਼ੁੱਧ ਮਨ ਹੈ, ਉਹਦੇ ਵਿੱਚ 4 ਗੁਣ ਹੈਗੇ ਆ। ਓਂਕਾਰ ਜੋਤ ਜਮਾਕਾਰ, ਸਤਨਾਮ ਸੱਚ ਦਾ ਗਿਆਨ, ਕਰਤਾ ਪੁਰਖ। ਕਰਤਾ ਪੁਰਖ ਹੈ ਕਿ ਉਹ ਆਪ ਹੀ ਕਰਤਾ ਤੇ ਆਪ ਹੀ ਪੁਰਖ, ਆਪਣੇ ਆਪ ਨੂੰ ਪੂਰਾ ਕਰਿਆ। ਬ੍ਰਹਮ ਜਮਾ ਅੰਡ, ਉਹ ਅੰਡ ਜਿਹੜਾ ਉਹਦਾ ਸਰੀਰ ਧਾਰਨ ਉਹਨੇ ਕੀਤਾ ਹੋਇਆ, ਇਹ ਗਿਆਨ ਇੰਦਰੀਆਂ ਦੁਆਰਾ ਉਹ ਗਿਆਨ ਲੈ ਰਿਹਾ ਹੈਗਾ। ਤੇ ਇਸ ਤਰ੍ਹਾਂ ਉਹ ਕਰਤਾ ਪੁਰਖ ਹੈ। ਪੂਰੀ ਬਸੰਤਾ ਸਾ ਪੁਰਖਾ। ਹੁਣ ਉਹ ਆਪਣੇ ਆਪ ਨੂੰ ਪੂਰਾ ਕਰਨ ਵਾਲਾ ਹੈਗਾ, ਕਿਉਂਕਿ ਇੱਕ ਜਿਹੜਾ ਮਨ ਤੇ ਚਿੱਤ ਇੱਕੋ ਹੀ ਬੰਦਾ ਹੈ, ਇੱਕੋ ਹੀ ਜੋਤ ਹੈਗੀ ਹੈ। ਜੋਤ ਜਿਹੜੀ ਹੈਗੀ ਉਹ ਸਰੀਰ ਨੂੰ ਚਲਾ ਰਹੀ ਹੈ। ਜਿੰਨਾ ਚਿਰ ਵਿੱਚ ਜੋਤ ਹੈ, ਜਾਤ ਮੈਂ ਜੋਤ, ਜੋਤ ਮੈਂ ਜਾਤਾ। ਇਹ ਜਾਤ ਵਿੱਚ ਜਿੰਨਾ ਚਿਰ ਜੋਤ ਹੈ ਤੇ ਉਹਨਾਂ ਚਿਰ ਸਰੀਰ ਚੱਲਦਾ ਹੈਗਾ। ਪਰ ਆਪਣੇ ਵਿੱਚ ਪ੍ਰੋਬਲਮ ਇਹ ਪੈਂਦੀ ਹੈ ਕਿ ਜਦੋਂ ਆਪਾਂ ਸੰਸਾਰ ਨਾਲ ਜੁੜ ਜਾਂਦੇ, ਆਪਣੇ ਆਪੇ ਨੂੰ ਭੁੱਲ ਜਾਂਦੇ ਹਨ। ਮਨ ਨੂੰ ਜਿਹੜਾ ਗਿਆਨ ਬਾਹਰ ਮੁਕੀ ਆਪਾਂ ਜਦੋਂ ਮਿਲ ਜਾਂਦਾ ਹੈ, ਤਾਂ ਮਨ ਹਮੇਸ਼ਾ ਜੋ ਬਾਹਰ ਦਿਸਦਾ ਉਹਨੂੰ ਸੱਚ ਮੰਨਦਾ ਹੈਗਾ। ਸੱਚ ਮੰਨਣ ਕਰਕੇ ਇਹ ਹਮੇਸ਼ਾ ਬਾਹਰ ਵੱਲ ਭੱਜਿਆ ਫਿਰਦਾ ਰਹਿੰਦਾ ਹੈਗਾ ਤੇ ਕਦੀ ਅੰਦਰ ਜਾਂਦਾ ਹੀ ਨਹੀਂ ਹੈਗਾ। ਇਸ ਕਰਕੇ ਇਹ ਆਪਣਾ ਭੁੱਲ ਜਾਂਦਾ। ਆਪਣਾ ਭੁੱਲਣ ਕਰਕੇ ਤੇ ਮਾਇਆ ਦੇ ਪਿੱਛੇ ਲੱਗਣ ਕਰਕੇ ਇਹਦਾ ਜਿਹੜਾ ਹੈਗਾ ਮਨ ਹੈਗਾ ਦੁਖੀ ਰਹਿੰਦਾ ਹੈਗਾ, ਕਿਉਂਕਿ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਹੁਣ ਇਹ ਜੋਤ ਦਾ ਸਰੂਪ ਹੈ, ਸੱਚ ਸਰੂਪ ਸੀਗਾ, ਪਰ ਇਹ ਝੂਠ ਨੂੰ ਸੱਚ ਮੰਨ ਲਿਆ। ਜੇ ਕੋਈ ਝੂਠ ਨੂੰ ਸੱਚ ਮੰਨ ਲਵੇ ਤਾਂ ਉਹ ਸੱਚ ਸਰੂਪ ਨਹੀਂ ਰਹਿ ਜਾਂਦਾ, ਫਿਰ ਉਹ 2 ਬਣ ਜਾਂਦੇ ਹੈਗੇ। ਇਸ ਤਰ੍ਹਾਂ ਹੁਣ ਇਹ 2 ਬਣਿਆ ਹੋਇਆ। ਹੁਣ ਮਨ ਤੇ ਚਿੱਤ ਜਿਹੜਾ ਹੈਗਾ, ਜਦੋਂ ਆਪਾਂ ਚਿੱਤ ਕਹਿੰਦੇ ਹਾਂ, ਜਿਹੜਾ ਅੰਦਰ ਸ਼ੁੱਧ ਗਿਆਨ ਹੈਗਾ, ਜਿਹੜਾ ਸੱਚ ਦਾ ਗਿਆਨ ਹੈ, ਉਹਨੂੰ ਚਿੱਤ ਕਹਿੰਦੇ ਆ। ਤੇ ਜਿਹੜੀ ਮਾਇਆ ਦੀਆਂ ਇੱਛਾਵਾਂ ਹਨ ਜਾਂ ਜਿਹੜਾ ਸੰਸਾਰੀ ਗਿਆਨ ਹੈਗਾ, ਉਹਨੂੰ ਮਨ ਕਹਿੰਦੇ ਆ। ਹੁਣ ਮਨ ਜਿਹੜਾ ਹੈਗਾ, ਇੱਛਾਵਾਂ ਦੀ ਪਟਾਰੀ ਨੂੰ ਹੀ ਮਨ ਕਿਹਾ ਗਿਆ ਹੈ। ਹੁਣ ਮਨ ਨੂੰ ਗੁਰਬਾਣੀ ਕਹਿੰਦੀ ਹੈ ਕਿ ਇਹ ਮਨ ਸ਼ਕਤੀ, ਇਹ ਮਨ ਸੀਓ, ਇਹ ਮਨ ਪੰਜ ਤੱਤ ਕੋ ਜੀਓ, ਇਹ ਮਨ ਲੈ ਜੋ ਉਨਮਨ ਰਹੇ, ਤੋ 3 ਲੋਕ ਕੀ ਬਾतें ਕਹੇ। ਹੁਣ ਮਨ ਜਿਹੜਾ ਸ਼ਕਤੀ ਹੈ, ਕਿਸੇ ਵੀ ਜਿਹੜਾ ਵਿਅਕਤੀ ਹੈ ਜਾਂ ਜੋ ਵੀ ਕੋਈ ਇਸ ਸ੍ਰਿਸ਼ਟੀ 'ਤੇ ਜੀਵ ਹੈਗਾ, ਉਹਦੀ ਸ਼ਕਤੀ, ਉਹਦੀ ਅਕਲ ਹੈ, ਉਹਦੀ ਬੁੱਧ ਹੈ, ਉਹਦੀ ਜੋਤ ਹੈ, ਉਹਦਾ ਗਿਆਨ ਹੈ। ਹੁਣ ਇਸ ਤਰ੍ਹਾਂ ਇਹ ਜਿਹੜੇ ਵੱਖਰੇ ਨਾਮ ਹੈ, ਇਹ ਇੱਕੋ ਚੀਜ਼ ਦੇ ਨਾਮ ਹੁੰਦੇ ਆ, ਪਰ ਆਪਾਂ ਨੂੰ ਜਦੋਂ ਭਾਸ਼ਾ ਅਲੱਗ-ਅਲੱਗ ਹੁੰਦੀ ਆ, ਆਪਾਂ ਨੂੰ ਲੱਗਦਾ ਕਿ ਅਲੱਗ-ਅਲੱਗ ਗੱਲ ਹੈਗੀ। ਹੁਣ ਇਹ ਜਿਹੜਾ ਮਨ ਹੈ, ਇਹ ਸ਼ਕਤੀ ਹੈ। ਸ਼ਕਤੀ ਦਾ ਮਤਲਬ ਹੈਗਾ ਕਿ ਇਹ ਤੁਹਾਡੇ ਕੋਲ ਜੇ ਕਿਸੇ ਬੰਦੇ ਕੋਲ ਕੋਈ ਗਿਆਨ ਹੈ ਤਾਂ ਉਹਦੀ ਪਾਵਰ ਹੈਗੀ। ਇਸੇ ਤਰ੍ਹਾਂ ਜਿਵੇਂ ਸੰਸਾਰ ਵਿੱਚ ਕਿਸੇ ਕੋਲ ਪੈਸਾ, ਉਹਦੀ ਸ਼ਕਤੀ ਪੈਸਾ ਹੈਗੀ ਹੈ, ਪਰ ਜਿਹਦੇ ਕੋਲ ਸੱਚ ਦਾ ਗਿਆਨ ਹੈ, ਉਹਦੀ ਸ਼ਕਤੀ, ਉਹਦਾ ਸੱਚ ਹੈਗਾ। ਇਹ ਮਨ ਪੰਜ ਤੱਤ ਕੋ ਜੀਓ। ਹੁਣ ਇਹ ਜਿਹੜੇ 5 ਤੱਤ ਹੈਗੇ ਆ, ਤੇ ਮਨ ਜਿਹੜਾ ਹੈਗਾ ਸੁਪਰੀਮ ਤੱਤ ਹੈਗਾ। ਇਹ ਮਨ ਦੇ ਕਰਕੇ 5 ਤੱਤ ਇਕੱਠੇ ਹੈਗੇ ਆ, ਨਹੀਂ ਤਾਂ ਜੇ ਉਵੇਂ ਤਾਂ 5 ਤੱਤ ਹਮੇਸ਼ਾ ਰਹਿੰਦੇ ਆ, ਪਰ ਜਦੋਂ ਉਹਨਾਂ ਵਿੱਚ ਜਿਹੜਾ ਮਨ ਧਿਆਨ, ਜਿਹੜਾ ਸੱਚ ਦਾ ਧਿਆਨ ਜੁੜਦਾ ਹੈ, ਤਾਂ ਜਾ ਕੇ ਜੀਵ ਪੈਦਾ ਹੁੰਦਾ ਹੈ, ਉੱਦਾਂ ਨਹੀਂ ਪੈਦਾ ਹੁੰਦਾ ਹੈਗਾ। ਅੰਡਜ ਜੇਰਜ ਉਤਪਜ ਸੇਤਜ ਸਭ ਮੈਂ ਜੋਤ ਸਮਾਣੀ। ਚਾਹੇ ਅੰਡੇ ਤੋਂ ਪੈਦਾ ਹੋਇਆ, ਚਾਹੇ ਜੇਰ ਤੋਂ ਪੈਦਾ ਹੋਇਆ, ਚਾਹੇ ਪਸੀਨੇ ਤੋਂ, ਚਾਹੇ ਬਨਸਪਤੀ ਹੈਗੀ, ਸਾਰਿਆਂ ਦੇ ਵਿੱਚ ਜੋਤ ਸਮਾਈ ਹੋਈ ਹੈਗੀ ਆ। ਜਿਹੜੀ ਜੋਤ ਆ ਉਹਨੂੰ ਉਹ ਹੀ ਸੁਪਰੀਮ ਤੱਤ ਹੈ। 5 ਤੱਤ ਜਿਹੜਾ ਹੈਗਾ
ਸੁਪਰੀਮ ਤੱਤ ਹੈਗਾ। ਪਹਿਲਾਂ ਸੁਪਰੀਮ ਤੱਤ ਹੈ, ਫਿਰ ਉਹਦੇ ਨਾਲ 5 ਜਿਹੜੇ ਤੱਤ ਲੱਗੇ ਆਪ, ਤੇਜ, ਵਾਯੂ, ਪ੍ਰਿਥਵੀ, ਆਕਾਸ਼ਾ। ਅਤੇ ਜਿਹੜਾ ਆਪ ਹੈਗਾ ਉਹ ਇਹਦੇ ਵਿੱਚ ਜਿਹੜੀ ਜੋਤ ਹੈਗੀ ਉਹ ਉਹਦੇ ਕਰਕੇ ਹਰ ਇੱਕ ਜੀਵ ਦਾ ਜਿਹੜਾ ਮੂਲ ਉਹ ਜਿਹੜੀ ਜੋਤ ਹੈਗੀ ਆ। ਕਹਿੰਦੇ ਇਹ ਮਨ ਲੈ ਜੋ ਉਨਮਨ ਰਹਿ ਤੋ ਤੀਨ ਲੋਕ ਕੀ ਬਾतें ਕਹੇ। ਹੁਣ ਜੇ ਆਪਾਂ ਇਹ ਮਨ ਜਿਹੜਾ ਹੈਗਾ ਸੰਸਾਰ ਵਿੱਚ ਫਸਿਆ ਹੋਇਆ ਹੈਗਾ, ਕਹਿੰਦੇ ਇਹ ਮਨ ਝੂਠਾ ਜਮ ਜੋਹਿਆ ਔਗਣ ਚੱਲੇ ਨਾਲ, ਮਨ ਮੇ ਮਨ ਉਲਟੋ ਮਰੇ ਜੇ ਗੁਣ ਹੋਵੇ ਨਾਲ। ਹੁਣ ਇਹ ਮਨ ਝੂਠਾ ਇਸ ਕਰਕੇ ਅੱਗੇ ਨੇ ਝੂਠ ਨਾਲ ਜਰਾਨਾ ਲਾ ਲਿਆ, ਉੱਦਾਂ ਝੂਠਾ ਨਹੀਂ ਹੈਗਾ ਪਰ ਇਹਦਾ ਝੂਠ ਨਾਲ ਜਰਾਨਾ ਹੈਗਾ। ਅਤੇ ਪਰ ਇਹ ਝੂਠ ਨੂੰ ਜੇ ਛੱਡ ਦੇਵੇ, ਜੇ ਝੂਠ ਨੂੰ ਛੱਡ ਕੇ ਅੰਦਰ ਗੁਣ ਪੈਦਾ ਕਰ ਲਵੇ, ਜਿਹੜੇ ਅਸ਼ਟ ਧਾਤ ਕੀ ਕਾਇਆ ਹੈਗੀ ਆ, 8 ਗੁਣ ਜਿਹੜੇ ਹੈਗੇ ਆ, ਓਂਕਾਰ, ਸਤਿਨਾਮ, ਕਰਤਾ ਪੁਰਖ, ਨਿਰਭਉ, ਨਿਰਵੈਰ, ਅਕਾਲ ਮੂਰਤ, ਅਜੂਨੀ, ਸਵੈ ਭੰਗ। ਇਹ 8 ਗੁਣ ਪੈਦਾ ਕਰ ਲਵੇ। ਕਹਿੰਦੇ ਅਸ਼ਟ ਧਾਤ ਪਾਤਸ਼ਾਹ ਕੀ ਘੜੀਏ ਸ਼ਬਦ ਵਿਗਾਸ। ਹੁਣ ਇਹ ਪਾਤਸ਼ਾਹ ਦੀ ਜਿਹੜੀ ਹੈਗੀ ਦੇਹੀ ਹੈਗੀ ਆ, ਜਿਹੜੀ ਗੁਪਤ ਦੇਹੀ ਹੈਗੀ ਉਹ ਅਸ਼ਟ ਧਾਤ ਦੀ ਹੈਗੀ ਅਤੇ ਉਹਦੇ ਵਿੱਚ 8 ਗੁਣ ਹੈਗੇ ਆ। ਉਹਦੀ ਜਿਹੜੀ ਦੇਹੀ ਆ ਅਸ਼ਟ ਧਾਤ ਪਾਤਸ਼ਾਹ ਕੀ ਘੜੀਏ ਸ਼ਬਦ ਵਿਗਾਸ। ਅਤੇ ਉਹਦੇ ਅੰਦਰ ਜਿਹੜੀ ਇਹ 8 ਗੁਣਾਂ ਦੀ ਸਮਝ ਹੁੰਦੀ ਆ, ਇੱਕ ਬਾਰ ਪ੍ਰਭ ਜਪੀ ਪੀ ਅੰਮ੍ਰਿਤ ਇਹ ਮੰਤਰ ਤ੍ਰਪੀਏ। ਹੁਣ ਬਾਰ ਇਹਨਾਂ ਨੂੰ ਸਮਝ ਕੇ ਅਤੇ ਇਹਦੇ ਅਨੁਸਾਰ ਉਹਨੂੰ ਬੁੱਧੀ ਨੂੰ ਘੜਿਆ ਹੈ, ਇਹਨਾਂ 8 ਗੁਣਾਂ ਦੀ ਸਮਝ ਲਈ ਹੈਗੀ ਆ ਅਤੇ ਉਹਨਾਂ 8 ਗੁਣਾਂ ਅਨੁਸਾਰ ਉਹਦਾ ਜੀਵਨ ਹੈ। ਅਤੇ ਇਹਨਾਂ 8 ਗੁਣਾਂ ਦਾ ਹੀ ਵਿਕਾਸ ਉਹਦੇ ਅੰਦਰ ਚਾਨਣਾ ਹੈਗਾ। ਜਿਹੜਾ ਕਿਸੇ ਦੇ ਅੰਦਰ ਚਾਨਣਾ ਹੈਗਾ ਉਹਦੀ ਜਿਹੜੀ ਅੰਦਰ ਕਲਾ ਹੁੰਦੀ ਉਹਦਾ ਹੀ ਚਾਨਣਾ ਹੁੰਦਾ ਹੈ। ਹੁਣ ਜੇ ਕਿਸੇ ਅੰਦਰ ਇਹ 8 ਗੁਣਾਂ ਦੀ ਸਮਝ ਹੈਗੀ ਆ, ਗੁਰਬਾਣੀ ਦੇ ਉਪਦੇਸ਼ ਦੀ, ਗੁਰਮਤਿ ਦੀ ਸਮਝ ਹੈ, ਉਹ ਗੁਣਾਂ ਦਾ ਹੀ ਉਹਦੇ ਅੰਦਰ ਚਾਨਣਾ ਹੈਗਾ। ਹੁਣ ਇਸ ਕਰਕੇ ਗੁਰਬਾਣੀ ਵਿੱਚ ਕਿਹਾ ਕਿ ਮਨ ਮੇਰਿਆ ਤੂੰ ਸਦਾ ਸੱਚ ਸੰਭਾਲ, ਆਪਣੇ ਘਰ ਤੂੰ ਸੁੱਖ ਵਸੇ ਪੋਏ ਨਾ ਸਕੇ ਜਮਕਾਲ ਜੀਓ। ਕਹਿੰਦੇ ਇਹ ਮਨ ਮੇਰਿਆ ਤੂੰ ਸਦਾ ਸੱਚ ਨੂੰ ਸੰਭਾਲ, ਭਾਵ ਸੱਚ ਨੂੰ ਸਮਝ। ਸੰਭਾਲਣਾ ਹੁੰਦਾ ਹੁਣ ਆਪਾਂ ਦੁਨੀਆ ਵਿੱਚ ਪੈਸੇ ਸੰਭਾਲ ਰਹੇ ਹਾਂ ਕਿ ਗਾਂਹ ਕੰਮ ਆਉਗੇ। ਹੁਣ ਗਾਂਹ ਕੰਮ ਜਿੰਨਾ ਚਿਰ ਆਪਣੀ ਜ਼ਿੰਦਗੀ ਆ ਉਹਨਾਂ ਦੇ ਕੰਮ ਆਉਣੇ ਆ, ਪਰ ਜਿਹੜਾ ਸੱਚ ਸੰਭਾਲਿਆ ਹੋਇਆ ਉਹ ਜਦੋਂ ਆਪਣੇ ਕੋਲ ਸਰੀਰ ਨਹੀਂ ਹੋਣਾ ਉਦੋਂ ਉਹਨੇ ਕੰਮ ਆਉਣਾ। ਹੁਣ ਵੀ ਕੰਮ ਆਉਣਾ ਪਰ ਬਾਅਦ ਵਿੱਚ ਵੀ ਕੰਮ। ਹੁਣ ਕੰਮ ਇਸ ਤਰ੍ਹਾਂ ਆਉਣਾ, ਜਿਹਨੂੰ ਸੱਚ ਦੀ ਸਮਝ ਹੈਗਾ ਉਹਨੂੰ ਜਨਮ ਮਰਨ ਕਾ ਭਰਮ ਗਿਆ, ਗੋਬਿੰਦ ਲਿਵ ਲਾਗੀ, ਜੀਵਤ ਸੁਨ ਸਮਾਨਿਆ ਗੁਰ ਸਾਖੀ ਜਾਗੀ। ਜਿਹਨੂੰ ਸੱਚ ਦੀ ਸਮਝ ਹੈਗਾ ਉਹਦਾ ਜਿਹੜਾ ਜਨਮ ਮਰਨ ਦਾ ਭਰਮ ਚਲਾ ਜਾਂਦਾ ਹੈ, ਕਿਉਂਕਿ ਉਹਦੇ ਅੰਦਰ ਜਿਹੜੀ ਗੁਰੂ ਦੀ ਸਿੱਖਿਆ ਜਾਗ ਜਾਂਦੀ ਹੈ, ਉਹਦੇ ਅੰਦਰ 8 ਗੁਣ ਪੈਦਾ ਹੋ ਜਾਂਦੇ। ਉਹਨੂੰ ਪਤਾ ਹੈ ਕਿ ਇਹ ਜਿਹੜਾ ਸਰੀਰ ਇਹ ਨਾਸ਼ਵੰਤ ਹੈਗਾ, ਕਿਉਂਕਿ ਇਹ ਸਰੀਰ ਨਾਸ਼ਵੰਤ ਹੈਗਾ, ਪਰ ਜਿਹੜਾ ਜੋਤ ਹੈ, ਕਿਉਂਕਿ ਆਪਾਂ ਜੋਤ ਸਰੂਪ ਹੈ ਕਿ ਮੈਂ ਤਾਂ ਸਰੀਰ ਹੈ ਨਹੀਂ, ਮੈਂ ਤਾਂ ਜੋਤ ਹਾਂ ਅਤੇ ਜਿਹੜੀ ਜੋਤ ਮਰਦੀ ਨਹੀਂ, ਇਸ ਕਰਕੇ ਉਹ ਜੋਤ ਸਰੂਪ ਬਣ ਜਾਂਦਾ ਹੈ ਅਤੇ ਉਹ ਦੁਨੀਆ ਦੀਆਂ ਦੁੱਖਾਂ ਤਕਲੀਫਾਂ ਜਿਹੜਾ ਡਰ ਹੈਗਾ ਉਹ ਤੋਂ ਉੱਪਰ ਉੱਠ ਜਾਂਦਾ ਹੈ। ਤਾਂ ਕਿਹਾ ਨਿਰਭਉ ਸੰਗ ਤੁਮਾਰੇ ਵਾਸਤੇ ਇਹ ਡਰਨ ਕਹਾਂ 'ਤੇ ਆਇਆ। ਕਿਉਂਕਿ ਡਰਦੇ ਆਪਾਂ ਤਾਂ ਆਪਾਂ ਆਪਣੇ ਆਪ ਨੂੰ ਸਰੀਰ ਸਮਝ ਲਿਆ ਹੈਗਾ, ਨਹੀਂ ਤਾਂ ਜਿਹੜਾ ਆਪਣਾ ਜਿਹੜਾ ਮੂਲ ਵੀ ਨਿਰਭਉ ਆ ਅਤੇ ਜਦੋਂ ਆਪਾਂ ਉਹਦੇ ਨਾਲ ਮਿਲ ਗਏ ਤਾਂ ਆਪਾਂ ਵੀ ਨਿਰਭਉ ਹੈ। ਇਸੇ ਕਰਕੇ ਨਿਰਭਉ, ਨਿਰਵੈਰ, ਅਕਾਲ ਮੂਰਤ, ਅਜੂਨੀ ਉਹ ਗੁਣ ਆਪਣੇ ਨਾਲ ਹੁਣ ਨਹੀਂ ਲੱਗਦੇ, ਜੀਵ ਦੇ ਨਾਲ ਨਹੀਂ ਲੱਗਦੇ, ਕਿਉਂਕਿ ਉਹਨੂੰ ਉਹਨਾਂ ਦਾ ਗਿਆਨ ਨਹੀਂ ਹੈਗਾ। ਜੇ ਆਪਾਂ ਇੱਕ ਹਾਂ, ਜੇ ਆਪਾਂ ਨੂੰ ਸੱਚ ਦੀ ਸਮਝ ਹੈ ਅਤੇ ਆਪਾਂ ਨਿਰਭਉ ਹੈ, ਫਿਰ ਆਪਾਂ ਨੂੰ ਡਰ ਨਹੀਂ ਹੈ। ਜਿਹੜਾ ਨਿਰਭਉ ਹੈ ਉਹ ਅਕਾਲ ਮੂਰਤ ਉਹਦਾ ਸਰੀਰ ਨਹੀਂ, ਉੱਤੇ ਉਹਨੂੰ ਡਰ ਕਿਹਦਾ ਫਿਰ। ਇਸੇ ਤਰ੍ਹਾਂ ਉਹ ਨਿਰਵੈਰ ਹੈ, ਉਹਦਾ ਕਿਸੇ ਨਾਲ ਬੈਰ ਨਹੀਂ ਹੈਗੇ। ਸਭ ਕੋ ਮੀਤ ਹਮ ਆਪਨ ਕੀਨਾ, ਹਮ ਸਭਨਾ ਕੇ ਸਾਜਨ। ਸਾਰੇ ਆਪਣੇ ਭੈਣ ਭਾਈ ਹੈਗੇ, ਜਿਹਨੇ ਪਰਮੇਸ਼ਰ ਦਾ ਸਾਰਾ ਇਹ ਘਰ ਹੈਗਾ। ਸਗਲ ਸਮੱਗਰੀ ਜਾਕਾ ਤਾਨਾ ਆਪਨ ਜਸ ਆਪ ਹੀ ਜੋਨਾ। ਸਾਰੀ ਸਗਲ ਸਮੱਗਰੀ ਜਿਹੜੀ ਹੈਗੀ ਆ ਉਹਦਾ ਤਾਨ ਹੈਗਾ। ਇਹ ਵਿਸ਼ਵ ਸੰਸਾਰ ਤੋਂ ਦੇਖਦੇ ਹਰ ਕਾ ਰੂਪ ਹੈ, ਇਹ ਉਹ ਸਾਰਾ ਉਹਦਾ ਰੂਪ ਹੈਗਾ। ਹੁਣ ਜੇ ਉਹਦਾ ਰੂਪ ਆ ਤਾਂ ਫਿਰ ਆਪਾਂ ਬੁਰਾ ਭਲਾ ਕਿਹਨੂੰ ਕਰ ਸਕਦੇ, ਵੈਰ ਕਿਹਦੇ ਨਾਲ ਕਰ ਸਕਦੇ, ਉਹ ਸਿਰਫ ਅਗਿਆਨਤਾ ਕਰਕੇ ਆਪਾਂ ਕਰ ਸਕਦੇ। ਨਿਰਵੈਰ, ਅਕਾਲ ਮੂਰਤ। ਹੁਣ ਅਕਾਲ ਮੂਰਤ ਜਦੋਂ ਆਪਾਂ ਨੂੰ ਸੱਚ ਦੀ ਸਮਝ ਹੈ, ਆਪਾਂ ਸਰੀਰ ਨਹੀਂ ਹੈ, ਫਿਰ ਆਪਾਂ ਅਕਾਲ ਮੂਰਤ, ਆਪਾਂ ਜੋਤ ਸਰੂਪ ਹੈ, ਆਪਾਂ ਗਿਆਨ ਸਰੂਪ ਹੈ, ਆਪਾਂ ਆਤਮਾ ਸਰੂਪ ਹੈ। ਜਿਹੜਾ ਅੰਦਰ ਇਨਫੋਰਮੇਸ਼ਨ ਹੈਗੀ ਹੈ, ਸੱਚ ਦੀ ਇਨਫੋਰਮੇਸ਼ਨ ਹੈਗੀ ਆ, ਫਿਰ ਆਪਾਂ ਉਹ ਹੈਗੇ ਹਾਂ। ਕਿਉਂਕਿ ਇਨਫੋਰਮੇਸ਼ਨ ਜਿਹੜੀ ਅੰਦਰ ਹੈਗੀ, ਜਿਹੜਾ ਗਿਆਨ ਹੈਗਾ, ਤੱਤ ਗਿਆਨ ਜਿਹੜਾ ਹੈਗਾ, ਫਿਰ ਆਪਾਂ ਤੱਤ ਗਿਆਨ ਹੈਗੇ। ਤੱਤ ਗਿਆਨ ਸਰੀਰ ਨਹੀਂ ਹੁੰਦਾ। ਤੱਤ ਗਿਆਨ ਜਿਹੜਾ ਨਾਮ ਤੱਤ ਸਭ ਹੀ ਸਿਰ ਜਾਪੈ, ਬਿਨ ਨਾਵੈ ਦੁੱਖ ਕਾਲ ਸੰਤਾਪੈ। ਹੁਣ ਨਾਮ ਤੱਤ ਜਿਹੜਾ ਹੈਗਾ ਸੱਚ ਦਾ ਗਿਆਨ ਹੈਗਾ। ਪਹਿਲਾਂ ਆਪਾਂ ਹਰੇਕ ਜੀਵ ਤੱਤ ਹੈਗਾ, ਪਰ ਤੱਤ ਵਿੱਚ ਗਿਆਨ ਨਹੀਂ ਹੈਗਾ। ਅਤੇ ਜਦੋਂ ਤੱਤ ਗਿਆਨ ਲੈ ਲੈਂਦੇ ਆਪਾਂ ਇੱਥੇ ਗਿਆਨ ਲੈ ਲੈਂਦੇ ਆ, ਤਾਂ ਹੀ ਕੋਈ ਗਿਆਨ ਲੈ ਰਹੇ ਉਹਨੂੰ ਕਹਿੰਦੇ ਕਿ ਇਹ ਗਿਆਨੀ ਹੈ। ਅਤੇ ਜੇ ਬ੍ਰਹਮ ਦਾ ਗਿਆਨ ਲੈ ਲਵੇ ਉਹ ਬ੍ਰਹਮ ਗਿਆਨੀ ਹੈ ਜਾਂ ਆਤਮ ਗਿਆਨੀ ਹੈ। ਬ੍ਰਹਮ ਗਿਆਨ ਦਾ ਮਤਲਬ ਆਪਣੇ ਆਪੇ ਦਾ ਗਿਆਨ। ਆਪ ਸਵਾਰੇ ਮੈਂ ਮਿਲੇ, ਮੈਂ ਮਿਲਿਆ ਸੁਖ ਹੋਈ। ਆਪਣੇ ਆਪ ਨੂੰ ਸਵਾਰਨਾ ਹੈਗਾ, ਆਪਣੇ ਆਪ ਨੂੰ ਸਮਝਣਾ ਹੈਗਾ, ਅਤੇ ਆਪਣੇ ਆਪ ਨੂੰ ਸਮਝ ਲਵਾਂਗੇ ਤਾਂ ਆਪਣੇ ਆਪੇ ਨਾਲ ਮਿਲ ਜਾਵਾਂਗੇ। ਕਹੋ ਨਾਨਕ ਬਿਨ ਆਪਾ ਚੀਨੇ, ਮਿਟੇ ਨਾ ਭਰਮ ਕੀ ਕਾਈ। ਜਿੰਨਾ ਚਿਰ ਆਪਾਂ ਆਪਣੇ ਆਪੇ ਦੀ ਖੋਜ ਨਹੀਂ ਕਰਦੇ, ਉਹਨਾਂ ਦੇਰ ਜਿਹੜੀ ਭਰਮ ਦੀ ਜਿਹੜੀ ਕਾਈ ਹੈ, ਜਿਹੜਾ ਭਰਮ ਦਾ ਪਰਦਾ ਉਹ ਮਿਟਦਾ ਨਹੀਂ ਹੈਗਾ। ਭਰਮ ਦੀ ਲਕੀਰ ਦੇ ਕਰਕੇ ਹੀ ਆਪਾਂ ਸੱਚ ਤੋਂ ਅਲੱਗ ਹੈਗੇ। ਅਤੇ ਜੇ ਆਪਾਂ ਸੱਚ ਨੂੰ ਸਮਝ ਲਈਏ, ਆਪਣੇ ਘਰ ਤੂੰ ਸੁੱਖ ਵਸੇ ਪੋਏ ਨਾ ਸਕੇ ਜਮ
ਕਾਲ ਜੀਓ। ਤੇ ਜੇ ਆਪਾਂ ਸੱਚ ਨੂੰ ਸਮਝ ਲਈਏ, ਜਮ ਕਾਲ ਕੀ ਆ, ਜਿਹੜੀ ਅਗਿਆਨਤਾ ਹੈ, ਭਰਮ ਹੈ, ਜਮ ਕਾਲ ਹੈ। ਜਿਵੇਂ ਆਪਾਂ ਨੂੰ ਲੱਗਦਾ ਕਿ ਆਪਾਂ ਸੰਸਾਰ 'ਚ ਬੱਚੇ ਪਤਾ ਨਹੀਂ ਕੀ ਕਰ ਦੇਣਾ, ਆਪਾਂ ਕੁਛ ਨਹੀਂ ਕਰ ਸਕਦੇ, ਅੱਗੇ ਵੀ ਕਈ ਆਏ ਤੇ ਕਈਆਂ ਨੇ ਚਲੇ ਗਏ ਆ, ਤੇ ਕਈ ਆਪਾਂ ਵੀ ਚਲੇ ਜਾਣਾ ਹੈਗਾ। ਕਹਿੰਦੇ ਰਹਿਣਾ ਨਹੀਂ ਐਤ ਜਗ ਤਾਂ ਕਾਇਤ ਗਰਭ ਹੰਡੀਏ। ਇਹ ਸੰਸਾਰ ਵਿੱਚ ਆਪਾਂ ਹਮੇਸ਼ਾ ਨਹੀਂ ਰਹਿਣਾ ਹੈਗਾ, ਇਸ ਕਰਕੇ ਤੇ ਹੰਕਾਰ ਕਰਨ ਦੀ ਲੋੜ ਨਹੀਂ ਹੈਗੀ, ਸੱਚ ਨੂੰ ਸਮਝਣ ਦੀ ਲੋੜ ਹੈ। ਪਰ ਜਿਹੜਾ ਸੱਚ ਨੂੰ ਸਮਝ ਲੈਂਦਾ ਹੈ, ਕਹਿੰਦੇ ਕਾਲ ਜਲ ਜਮ ਜੋਏ ਨਾ ਸਾਕੇ, ਸਾਚੇ ਸ਼ਬਦ ਲਿਵ ਲਾਏ, ਸਦਾ ਸੱਚ ਰਾਤਾ ਮਨ ਨਿਰਮਲ, ਆਵਣ ਜਾਣ ਰਹਾਏ। ਦੂਜੇ ਭਾਏ ਭਰਮ ਵਿਗੁਤੀ, ਮਨੁੱਖ ਮੋਹੀ ਜਮਕਾਲ, ਕਹੇ ਨਾਨਕ ਸੁਣ ਮਨ ਮੇਰੇ, ਤੂੰ ਸਦਾ ਸੱਚ ਸਵਾਲ। ਜਿਵੇਂ ਕਾਲ ਦਾ ਜਿਹੜਾ ਜਾਲ ਉਹ ਸਰੀਰ 'ਤੇ ਕੰਮ ਕਰਦਾ ਹੈਗਾ, ਜਿਹੜਾ ਸਰੀਰ ਆਪਣਾ ਕਾਲ ਵੱਸ ਹੈ, ਕਿਉਂਕਿ ਆਪਾਂ ਨੂੰ ਟਾਈਮ ਮਿਲਿਆ ਹੈਗਾ ਜਨਮ ਤੋਂ ਲੈ ਕੇ ਜਿੰਨਾ ਵੀ ਕਿਸੇ ਦਾ ਹੋਊਗਾ, ਉਹਦੇ ਹਿਸਾਬ ਨਾਲ ਉਹਦਾ ਜਿਹੜਾ ਹੁਕਮ ਹੈਗਾ, ਹੁਕਮ ਦੇ ਵਿੱਚ ਇਹ ਸਾਰਾ ਕੁਛ ਹੈਗਾ। ਅਤੇ ਜਿਹੜਾ ਹੁਕਮ ਉਹ ਨਿਗਾਹ ਰੱਖੂਗਾ ਕਿ ਇਹਦੇ 'ਤੇ ਕਿੰਨਾ ਇਹਦਾ ਟਾਈਮ ਹੈ, ਅਤੇ ਉਹ ਟਾਈਮ 'ਤੇ ਜੇ ਤਾਂ ਸੱਚ ਨੂੰ ਮੰਨ ਲਵੇਗਾ ਤਾਂ ਹੁਕਮ ਦੇ ਅਨੁਸਾਰ ਹੀ ਹੋ ਜਾਂਦਾ ਹੈ। ਦੋ ਰਸਤੇ ਹੈਗੇ, ਇੱਕ ਰਾਈਟ ਇੱਕ ਰੋਂਗ ਹੈਗਾ, ਇੱਕ ਸੱਚ ਵਿੱਚ ਚੱਲਣ ਵਾਲਾ ਹੈਗਾ, ਇੱਕ ਝੂਠ ਵਿੱਚ ਚੱਲਣ ਵਾਲਾ ਹੈਗਾ, ਇੱਕ ਸੱਚ ਗਿਆਨ ਵਾਲਾ ਹੈ, ਇੱਕ ਅਗਿਆਨ ਵਾਲਾ ਹੈ ਜਾਂ ਭਰਮ ਵਾਲਾ ਹੈ। ਹੁਣ ਜੇ ਆਪਾਂ ਭਰਮ ਵਾਲੇ ਰਸਤੇ 'ਤੇ ਚੱਲਾਂਗੇ ਤਾਂ ਜਨਮ ਮਰਨ ਨਹੀਂ ਮੁੱਕਦਾ, ਅਤੇ ਜਿਹੜਾ ਜਮ ਦਾ ਡਰ ਲੱਗਿਆ ਰਹਿਣਾ ਹੈ। ਜਮ ਭਰਮ ਹੀ ਹੈਗਾ, ਕਾਲ ਜਾਲ ਜਮ ਜੋਏ ਨਾ ਸਾਕੇ, ਸਾਚੇ ਸ਼ਬਦ ਲਿਵ ਲਾਏ। ਜਿਹੜਾ ਹੁਕਮ ਅਨੁਸਾਰ ਹੀ ਹੁੰਦਾ ਹੈ, ਜਿਹਦੀ ਸੱਚ ਵਿੱਚ ਲਿਵ ਲੱਗ ਜਾਂਦੀ ਹੈ, ਉਹਨੂੰ ਫਿਰ ਇਹਦਾ ਕਾਲ ਦਾ ਜਾਲ ਹੈਗਾ, ਜੇ ਜਮ ਜਿਹੜਾ ਇਹ ਜੋ ਨਹੀਂ ਸਕਦਾ, ਭਰਮ ਉਹਨੂੰ ਜੋ ਨਹੀਂ ਸਕਦਾ, ਭਰਮ ਉਹਨੂੰ ਛੂਹ ਨਹੀਂ ਸਕਦਾ। ਕਿਉਂਕਿ ਭਰਮ ਜੇ ਕਿਸੇ ਦੇ ਅੰਦਰ ਅਗਿਆਨਤਾ ਹੈ ਤਾਂ ਹੀ ਉਹਨੂੰ ਕੋਈ ਕਹੂਗਾ ਕਿ ਉਹ ਫਲਾਣੇ ਬਾਬੇ ਕੋਲ ਜਾ ਤੇ ਰਾਹ ਹੋ ਜਾਣਾ। ਅਤੇ ਜੇ ਕਿਸੇ ਨੂੰ ਗਿਆਨ ਹੋ ਕੇ ਸਾਰਾ ਕੁਝ ਹੁਕਮ ਵਿੱਚ ਹੁੰਦਾ, ਫਿਰ ਉਹਦੇ ਜਾਲ ਵਿੱਚ ਨਹੀਂ ਫਸੂਗਾ। ਇਸ ਤਰ੍ਹਾਂ ਇਹ ਜਿਹੜਾ ਜਾਲ ਵਿੱਚ ਹੀ ਫਸਾਉਣਾ ਹੀ ਹੈ। ਜਦੋਂ ਇਹ ਇੱਛਾਵਾਂ ਦੀ ਆਪਾਂ ਗੱਲ ਕਰਦੇ ਕਿ ਇਹ ਕਰਨ ਨਾਲ ਤੇਰਾ ਇਹ ਹੋ ਜਾਣਾ, ਇਹ ਆਪਾਂ ਉਹਨੂੰ ਜਾਲ ਵਿੱਚ ਫਸਾ ਰਹੇ ਹਾਂ, ਜਮ ਦੇ ਜਾਲ ਵਿੱਚ। ਜਿਹੜਾ ਸਦਾ ਸੱਚ ਰਾਤਾ ਮਨ ਨਿਰਮਲ, ਆਵਣ ਜਾਣ ਰਾਏ। ਜਿਹੜਾ ਸਦਾ ਸੱਚ ਵਿੱਚ ਰੰਗਿਆ ਰਹਿੰਦਾ ਹੈ, ਰੱਤਾ ਰਹਿੰਦਾ ਹੈ, ਉਹਦਾ ਮਨ ਨਿਰਮਲ ਹੁੰਦਾ ਹੈ ਅਤੇ ਉਹਦਾ ਆਉਣਾ ਜਾਣਾ ਮੁੱਕ ਜਾਂਦਾ ਹੈ। ਆਉਣਾ ਜਾਣਾ ਇਸ ਕਰਕੇ ਹੈ, ਜਿੰਨਾ ਚਿਰ ਆਪਣੇ ਅੰਦਰ ਮਾਇਆ ਦੀ ਕੋਈ ਇੱਛਾ ਬਾਕੀ ਹੈ, ਉਹਨਾਂ ਚਿਰ ਆਉਣਾ ਜਾਣਾ ਹੈਗਾ। ਜੇ ਇੱਛਾ ਹੀ ਨਹੀਂ ਹੈ, ਜੀਵਨ ਮੁਕਤ ਸੋ ਆਖੀਏ, ਮਰ ਜੀਵੇ ਮਰੀਆ। ਜੇ ਜਿਉਂਦੇ ਜੀ ਆਪਣੀ ਇੱਛਾ ਨੂੰ ਮਾਰ ਲਵੇ ਤਾਂ ਉਹਨੂੰ ਜੀਵਨ ਮੁਕਤ ਕਿਹਾ ਜਾਂਦਾ, ਫਿਰ ਉਹਦਾ ਆਉਣਾ ਜਾਣਾ ਮੁੱਕ ਜਾਂਦਾ ਹੈ। ਦੂਜੇ ਭਾਏ ਭਰਮ ਵਿਗੁਤ, ਮਨ ਮੁਖ ਮੋਹੀ ਜਮਕਾਲ। ਹੁਣ ਦੂਜੇ ਭਾਏ ਜਿਹੜਾ ਹੈਗਾ, ਦੂਜਾ ਭਾਅ ਹੈਗਾ ਮਾਇਆ ਦੀਆਂ ਇੱਛਾਵਾਂ, ਅਗਿਆਨਤਾ, ਭਰਮ। ਉਹਦੇ ਵਿੱਚ ਜਿਹੜਾ ਫਸਿਆ ਹੋਇਆ ਉਹ ਮਨਮੁਖੀ ਹੈਗਾ, ਆਪਣੀ ਮਨ ਦੀ ਮਰਜ਼ੀ ਅਨੁਸਾਰ ਚੱਲਦਾ ਹੈ। ਇਸ ਕਰਕੇ ਉਹ ਜਿਹੜਾ ਜਮ ਦੇ ਵਿੱਚ ਜਿਹੜਾ ਹੈਗਾ, ਉਸ ਸਮੇਂ ਦੇ ਵਿੱਚ ਫਸਿਆ ਹੋਇਆ ਹੈ, ਭਰਮ ਦੇ ਵਿੱਚ ਫਸਿਆ ਹੋਇਆ, ਅਗਿਆਨਤਾ ਵਿੱਚ ਫਸਿਆ ਹੋਇਆ ਹੈ। ਕਹੇ ਨਾਨਕ ਸੁਣ ਮਨ ਮੇਰੇ, ਤੂੰ ਸਦਾ ਸੱਚ ਸਮਾਰ। ਨਾਨਕ ਜੀ ਕਹਿੰਦੇ ਆ ਕਿ ਹੇ ਮਨ ਮੇਰੇ, ਅਤੇ ਜੇ ਤੂੰ ਆਪਣੇ ਆਪ ਨੂੰ ਖਿੜਿਆ ਹਰਿਆ ਬਾ ਕੇ ਰੱਖਣਾ ਚਾਹੁੰਦਾ ਹੈ, ਸੁੱਖ ਸ਼ਾਂਤੀ ਵਿੱਚ ਰਹਿਣਾ ਚਾਹੁੰਦਾ ਹੈ, ਤਾਂ ਸਦਾ ਹੀ ਸੱਚ ਨੂੰ ਸੰਭਾਲਦਾ ਰਹਿ। ਕਿਉਂਕਿ ਸੱਚ ਜਿਹੜਾ ਹੈਗਾ, ਉਹਦੇ ਨਾਲ ਜਿਹੜੇ 8 ਗੁਣ ਹੈਗੇ, ਉਹਨਾਂ ਦਾ ਜਿਹੜਾ ਚਾਨਣ ਹੈ, ਤਿਸਦੇ ਚਾਨਣ ਸਭ ਮੈਂ ਚਾਨਣ ਹੋਏ, ਉਹ ਉਹਨਾਂ ਦਾ ਚਾਨਣ ਹੀ ਹੈਗਾ ਜਿਹੜਾ ਤੈਨੂੰ ਦੁਨੀਆ ਦੀਆਂ ਤਕਲੀਫਾਂ ਤੋਂ ਬਚਾ ਸਕਦਾ। ਕਿਉਂਕਿ ਜਿਹੜਾ ਗਿਆਨ ਹੈਗਾ ਉਹ ਚਾਨਣ ਹੈ। ਮਨ ਮੇਰਿਆ ਅੰਤਰ ਤੇਰੇ ਨਿਧਾਨ ਹੈ, ਬਾਹਰ ਵਸਤ ਨਾ ਭਾਲ, ਜੋ ਭਾਵੈ ਸੋ ਪਹੁੰਚ ਤੂੰ, ਗੁਰਮੁਖੀ ਨਦਰ ਨਿਹਾਲ। ਗੁਰਮੁਖੀ ਨਦਰ ਨਿਹਾਲ ਮਨ ਮੇਰੇ, ਅੰਤਰੀ ਹਰ ਨਾਮ ਸਿਖਾਈ, ਮਨੁੱਖ ਅੰਦਲੇ ਗਿਆਨ ਵਿਹੁਣੇ, ਦੂਜੇ ਭਾਏ ਖੁਆਈ, ਬਿਨ ਨਾਵੇ ਕੋਈ ਛੂਟੇ ਨਾਹੀ, ਸਭ ਬੱਧੀ ਜਮਕਾਲ। ਕਹਿੰਦੇ ਹੇ ਮਨ ਮੇਰਿਆ, ਤੇਰੇ ਅੰਦਰ ਖਜ਼ਾਨਾ ਹੈਗਾ ਸੱਚ ਦਾ, ਅਤੇ ਬਾਹਰ ਜਿਹੜਾ ਹੈਗਾ ਵਸਤ ਨਾ ਭਾਲ, ਤੂੰ ਖਜ਼ਾਨੇ ਨੂੰ ਬਾਹਰ ਨਾ ਲੱਭ, ਤੇਰੇ ਅੰਦਰ ਹੈਗਾ। ਅਤੇ ਜੇ ਅੰਦਰ ਹੈਗਾ ਤਾਂ ਫਿਰ ਆਪਾਂ ਜਿੰਨਾ ਚਿਰ ਆਪਣਾ ਧਿਆਨ ਅੰਦਰ ਨਹੀਂ ਜਾਂਦਾ, ਆਪਾਂ ਆਪਣੇ ਆਪੇ ਦੀ ਖੋਜ ਨਹੀਂ ਕਰਦੇ, ਉਹਨਾਂ ਚਿਰ ਉਹ ਖਜ਼ਾਨਾ ਲੱਭ ਨਹੀਂ ਸਕਦਾ। ਕਿਉਂਕਿ ਕਹਿੰਦੇ ਜਿਸ ਤਰ੍ਹਾਂ ਜਿਹੜੀ ਅੱਗ ਆ ਉਹ ਲੱਕੜੀ ਦੇ ਵਿੱਚ ਹੈਗੀ ਆ, ਜਾਂ ਦੁੱਧ ਵਿੱਚ ਘਿਓ ਹੈਗਾ, ਪਰ ਜੇ ਦੁੱਧ 'ਚੋਂ ਘਿਓ ਕੱਢਣਾ ਤਾਂ ਦੁੱਧ ਨੂੰ ਪਹਿਲਾਂ ਗਰਮ ਕਰਨਾ ਪਊਗਾ, ਫਿਰ ਉਹਨੂੰ ਜਾਗ ਲਾਉਣਾ ਪਊਗਾ, ਫਿਰ ਉਹਨੂੰ ਕੁਛ ਸਮਾਂ ਸਟਿਲ ਰੱਖਣਾ ਪਊਗਾ ਹੈਗਾ ਕਿ ਹਿੱਲੇ ਨਾ ਉਹ, ਤਾਂ ਫਿਰ ਜਦੋਂ ਜੰਮ ਜਾਏਗਾ, ਫਿਰ ਉਹਨੂੰ ਜਦੋਂ ਰਿੜਕਾਂਗੇ ਫਿਰ ਉਹਦੇ ਵਿੱਚੋਂ ਮੱਖਣ ਨਿਕਲਣਾ ਹੈ। ਇਸੇ ਤਰ੍ਹਾਂ ਗੁਰਬਾਣੀ ਨੂੰ ਸਮਝਣ ਦੇ ਲਈ ਜਿਹੜਾ ਆਪਣਾ ਮਨ ਚਿੱਤ ਹੈਗਾ ਉਹ ਇੱਕ ਕਰਨਾ ਪੈਂਦਾ ਹੈਗਾ। ਧਿਆਨ ਦੇ ਵਿੱਚ ਜਿਹੜੀਆਂ ਫੁਰਨੇ ਆਉਂਦੇ ਹੈਗੇ ਆ, ਉਹ ਗੁਰਬਾਣੀ ਨੂੰ ਸਮਝਣ ਤੋਂ ਬਾਅਦ ਵਿੱਚ ਜਿੰਨਾ ਚਿਰ ਜੋਤੀ ਜੋਤ ਵਿੱਚ ਨਹੀਂ ਮਿਲਦੀ, ਜਿਹੜਾ ਬਾਹਰ ਮੁਖੀ ਧਿਆਨ ਆਪਣੇ ਅੰਦਰ ਨਹੀਂ ਮਿਲਦਾ, ਉਨਾ ਚਿਰ ਗੁਰਬਾਣੀ ਦੀ ਸਮਝ ਨਹੀਂ ਆਉਂਦੀ। ਹੁਣ ਆਪਾਂ ਤਾਂ ਹਮੇਸ਼ਾ ਹੀ ਜਿੰਨਾ ਚਿਰ ਬਾਹਰ ਮੰਨਦੇ ਹਾਂ ਕਿ ਗੁਰਦੁਆਰਿਆਂ ਵਿੱਚ ਜਾਂ ਹੋਰ ਸਥਾਨਾਂ ਦੇ ਵਿੱਚ ਉੱਥੇ ਰੱਬ ਹੈ, ਉੱਥੇ ਸੱਚ ਹੈ, ਉੱਥੇ ਸੱਚ ਨਹੀਂ ਹੁੰਦਾ। ਜਿੰਨਾ ਚਿਰ ਉਹਨਾਂ ਚੀਜ਼ਾਂ ਨੂੰ ਸੱਚ ਮੰਨਦੇ, ਉਹਨਾਂ ਚਿਰ ਆਪਾਂ ਨੂੰ ਸੱਚ ਦੀ ਸਮਝ ਨਹੀਂ ਆ ਸਕਦੀ, ਕਿਉਂਕਿ ਸੱਚ ਤੁਹਾਡੇ ਅੰਦਰ ਹੈਗਾ, ਹਰੇਕ ਦੇ ਅੰਦਰ ਹੈਗਾ। ਜੋ ਭਾਵੇਂ ਸੋ ਪਹੁੰਚ ਤੂੰ, ਗੁਰਮੁਖੀ ਨਦਰ ਨਿਹਾਲ। ਹੁਣ ਜਿਹੜਾ ਗੁਰਮੁਖੀ ਹੈਗਾ, ਜਿਹੜਾ ਗੁਰਮੁਖਾਂ ਦੇ ਬੋਲੇ ਆ ਜਾਂ ਗੁਰਬਾਣੀ ਦੇ ਵਚਨ ਹੈ, ਗੁਰਵਾਕ ਨਿਰਮਲ ਸਦਾ ਚਾਨਣ ਦੇ ਪ੍ਰਭ ਧਰਣੀ ਧਰਾ। ਹੁਣ ਜਿਹੜੇ ਗੁਰਵਾਕ ਹੈ, ਗੁਰਬਾਣੀ ਦੀ ਵਾਕ ਹੈ, ਗੁਰਬਾਣੀ ਦਾ ਉਪਦੇਸ਼ ਹੈ, ਉਹਨੂੰ ਜੇ ਅੰਦਰ ਵਿਚਾਰ ਕਰੇ, ਗੁਰ ਕੀ ਸੇਵਾ ਸ਼ਬਦ ਵਿਚਾਰ ਕਰੇ, ਅਤੇ ਉਹਨੂੰ ਤੂੰ ਫਿਰ ਉਹ ਸ਼ਬਦ ਦੀ ਜਿਹੜੀ ਵਿਚਾਰ ਉਹਦੇ ਵਿੱਚ ਜਿਹੜੀ ਸਮਝ ਆਉਂਦੀ ਹੈ ਉਹਦੇ ਅਨੁਸਾਰ ਚੱਲੇ,
ਤਾਂ ਤੇਰੇ ਅੰਦਰ ਜਿਹੜਾ ਹੈਗਾ ਉਹ ਖੇੜਾ ਆ ਸਕਦਾ ਹੈਗਾ। ਗੁਰਮੁਖੀ ਨਦਰ ਨਿਹਾਲ ਮਨ ਮੇਰੇ ਅੰਤਰੀ ਹਰ ਨਾਮ ਸਿਖਾਏ। ਹੁਣ ਜਦੋਂ ਗੁਰਮੁਖਾਂ ਦੇ ਬੋਲੇ ਹੈਗੇ ਆ, ਉਹਨਾਂ ਦੀ ਜਦੋਂ ਨਦਰ ਹੋ ਜਾਏਗੀ, ਨਦਰ ਨਿਹਾਲ ਤਾਂ ਹੋਗੀ ਜੇ ਉਹ ਗਿਆਨ ਨੂੰ ਲਿਆ ਹੈ, ਮੰਨਿਆ ਹੈ ਤੇ ਉਹਦੇ ਅਨੁਸਾਰ ਚੱਲਿਆ ਹੈ। ਫਿਰ ਮਨ ਮੇਰੇ ਅੰਤਰ ਹਰ ਨਾਮ, ਕਿ ਹੇ ਮਨ ਮੇਰੇ, ਫਿਰ ਜਿਹੜਾ ਨਾਮ ਹੈ ਤੇਰੇ ਅੰਦਰ ਸਿਖਾਈ ਹੋ ਜਾਣਾ, ਸਦਾ ਲਈ ਬਸ ਜਾਣਾ ਹੈਗਾ। ਉਹ ਗੁਰਬਾਣੀ ਨੂੰ ਸਮਝ ਲੈਂਦਾ ਹੈ, ਫਿਰ ਉਹ ਗੁਰਬਾਣੀ ਨੂੰ ਅੰਦਰ ਵਸਾ ਲੈਂਦਾ ਹੈ। ਜਦੋਂ ਅੰਦਰ ਵਸਾ ਲੈਂਦਾ ਹੈ ਤੇ ਉਹਦੇ ਵਿੱਚ ਜਿਹੜੀ ਸਮਝ ਆਉਂਦੀ ਉਹਦੇ ਅਨੁਸਾਰ ਚੱਲਦਾ ਹੈ, ਤਾਂ ਫਿਰ ਉਹਦਾ ਜਿਹੜਾ ਨਾਮ ਉਹਦੇ ਲਈ ਸਦਾ ਵਾਸਤੇ ਸਹਾਈ ਹੋ ਜਾਂਦਾ ਹੈ। ਗੁਰ ਮੇਰੇ ਸੰਗ ਸਦਾ ਹੈ ਨਾਲੇ। ਫਿਰ ਉਹਨੂੰ ਕਿਹਾ ਹੈਗਾ ਕਿ ਉਹ ਗਿਆਨ ਜਿਹੜਾ ਮੇਰੇ ਸੰਗ ਆ, ਜਿੱਥੇ ਵੀ ਜਾਊਗਾ, ਹੁਣ ਜੇ ਸਰੀਰ ਵਿੱਚ ਹੈ ਤਾਂ ਵੀ ਨਾਲ ਹੈ, ਜਦੋਂ ਸਰੀਰ ਛੱਡ ਜਾਣਾ ਤਾਂ ਵੀ ਜਿਹੜਾ ਗੁਰਬਾਣੀ ਦਾ ਉਪਦੇਸ਼ ਨਾਲ ਰਹਿੰਦਾ ਹੈ। ਮਨਮੁਖ ਅੰਦਰਲੇ ਗਿਆਨ ਵਿਹੂਣੇ ਦੂਜੇ ਭਾਏ ਖੁਆਈ, ਬਿਨ ਨਾਵੇ ਕੋਈ ਛੂਟੇ ਨਾਹੀ ਸਭ ਬੱਧੀ ਜਮਕਾਲ। ਕਹਿੰਦੇ ਜਿਹੜੇ ਮਨਮੁਖ ਹੁੰਦੇ ਆ, ਮਨ ਦੀ ਮਰਜ਼ੀ ਪਿੱਛੇ ਚੱਲਣ ਵਾਲੇ ਨੂੰ ਮਨਮੁਖ ਕਿਹਾ ਗਿਆ ਹੈਗਾ। ਮਨਮਤ ਜਿਹੜਾ ਹੈਗਾ ਸ਼ਬਦ, ਮਨਮਤ ਦਾ ਮਤਲਬ ਹੁੰਦਾ ਆਪਣੀ ਮਨ ਦੀ ਮਰਜ਼ੀ ਅਨੁਸਾਰ ਚੱਲਣਾ, ਉਹਨੂੰ ਮਨਮਤ ਵੀ ਕਿਹਾ ਹੈਗਾ। ਅਗਿਆਨਤਾ ਅਨੁਸਾਰ ਚੱਲਣਾ, ਜਿਹੜਾ ਝੂਠ ਨੂੰ ਸੱਚ ਸਮਝ ਕੇ ਉਹਦੇ ਅਨੁਸਾਰ ਚੱਲਣਾ, ਉਹਨੂੰ ਮਨਮਤ ਕਿਹਾ ਗਿਆ ਹੈਗਾ। ਮਨਮੁਖ ਅੰਦਰਲੇ ਗਿਆਨ ਵਿਹੂਣੇ ਦੂਜੇ ਭਾਏ ਖੁਆਈ। ਹੁਣ ਦੂਜੇ ਭਾਏ ਕੀ ਹੈ? ਮਾਇਆ ਦੀਆਂ ਇੱਛਾਵਾਂ ਦੇ ਕਰਕੇ, ਮਾਇਆ ਦੀਆਂ ਇੱਛਾਵਾਂ ਪਿੱਛੇ ਭੱਜਦੇ ਹੈਗੇ ਆ, ਉਹਦੇ ਕਰਕੇ ਜਿਹੜਾ ਬੁੱਧੀ ਦਾ ਨੁਕਸਾਨ ਹੋ ਰਿਹਾ ਹੈਗਾ। ਇਸ ਤਰ੍ਹਾਂ ਉਹਨਾਂ ਦੀ ਜਿਹੜੀ ਬੁੱਧੀ ਘਟਦੀ ਰਹਿੰਦੀ ਹੈਗੀ ਆ। ਬਿਨ ਨਾਵੇ ਕੋ ਛੂਟੇ ਨਾਹੀ ਸਭ ਬੱਧੀ ਜਮਕਾਲ ਜਿਉ। ਕਿਉਂਕਿ ਨਾਮ ਤੋਂ ਬਗੈਰ, ਸੱਚ ਦੇ ਗਿਆਨ ਤੋਂ ਬਗੈਰ ਕੋਈ ਵੀ ਇੱਥੋਂ ਛੁੱਟ ਕੇ ਤਿੰਨ ਲੋਕਾਂ ਦੇ ਵਿੱਚੋਂ ਬਾਹਰ, ਭਰਮ ਦੇ ਆਂਡੇ ਚੋਂ ਬਾਹਰ ਨਹੀਂ ਜਾ ਸਕਦਾ। ਸਭ ਬੱਧੀ ਜਮਕਾਲ ਜਿਉ। ਹੁਣ ਇਹ ਭਰਮ ਦੇ ਜਿਹੜਾ ਜਾਲ ਆ, ਭਰਮ ਦਾ ਜਿਹੜਾ ਹੈਗਾ ਜਾਲ ਹੈਗਾ, ਉਹਦੇ ਵਿੱਚ ਫਸੇ ਹੋਏ ਹੈਗੇ ਆ ਤੇ ਉਹਦੇ ਜਾਲ ਦੇ ਵਿੱਚ ਹੀ ਰਹਿੰਦੇ ਹੈਗੇ ਆ। ਇਹਨਾਂ ਨੂੰ ਲੱਗਦਾ ਹੈਗਾ ਕਿ ਅਸੀਂ ਜਾਲ ਤੋਂ ਬਾਹਰ ਹਾਂ, ਪਰ ਜਿੰਨਾ ਚਿਰ ਅੰਦਰ ਭਰਮ ਹੈਗਾ, ਦੁਵਿਧਾ ਹੈਗੀ ਆ, ਹੁਕਮ ਦਾ ਵਿਰੋਧ ਹੈਗਾ, ਭਾਣੇ ਵਿੱਚ ਨਹੀਂ ਚੱਲਦੇ, ਉਹਨਾਂ ਚਿਰ ਇਹ ਮੰਨਿਆ ਨਹੀਂ ਜਾ ਸਕਦਾ ਕਿ ਆਪਾਂ ਭਰਮ ਜਮ ਤੋਂ ਬਾਹਰ ਹੈਗੇ। ਕਹਿੰਦੇ ਚਿੰਤਾ ਜਾਏ ਮਿਟੇ ਹੰਕਾਰ। ਜੇ ਕਿਸੇ ਦੇ ਅੰਦਰ ਚਿੰਤਾ ਹੈ, ਇਹਦਾ ਮਤਲਬ ਹੰਕਾਰ ਵੀ ਹੈ। ਇਸ ਕਰਕੇ ਜਿਹੜੀ ਗੁਰਮਤਿ ਫਿਲਾਸਫੀ ਆਪਾਂ ਨੂੰ ਭਾਣੇ ਵਿੱਚ ਚੱਲਣ ਦੀ ਗੱਲ ਕਰਦੀ ਹੈ, ਸਾਰਿਆਂ ਦੇ ਉੱਪਰ ਜਿਹੜਾ ਅਸਰ ਹੈ ਅੱਜ ਕੱਲ੍ਹ, ਉਹ ਕਰਮ ਫਿਲਾਸਫੀ ਦਾ ਹੈਗਾ। ਕਰਮ ਫਿਲਾਸਫੀ ਹਿੰਦੂ ਮਤ ਵਿੱਚੋਂ ਆਈ ਹੋਈ ਹੈ, ਸਨਾਤਨ ਮਤ 'ਚੋਂ ਆਈ ਹੈ। ਜਿੰਨੇ ਵੀ ਭਾਣੇ ਤੋਂ ਉਲਟ ਗੱਲ ਕਰਦੇ ਆ, ਸਾਰੇ ਉਹ ਕਰਮ ਫਿਲਾਸਫੀ ਦੇ ਬੰਧਨਾਂ ਵਿੱਚ ਬੰਦੇ ਹੋਏ। ਕਰਮ ਬਦ ਤੁਮ ਜੀਓ ਕਹਤੇ ਕਰਮ ਕਿਨ ਜੀਓ ਦੀਨ ਰਹਿ। ਜਿਹਦੇ ਬਾਰੇ 'ਚ ਗੁਰਬਾਣੀ ਇਹ ਕਹਿ ਰਹੀ ਕਿ ਜਦੋਂ ਇਹਦਾ ਸਰੀਰ ਨਹੀਂ ਤੇ ਉਹਨੂੰ ਕਰਮ ਕਿੱਥੋਂ ਮਿਲ ਗਿਆ। ਪਰ ਉਹ ਕਰਮ ਫਿਲਾਸਫੀ ਨੂੰ ਜਿਹੜੇ ਮੰਨਦੇ ਆ, ਤਾਂ ਹੀ ਆਪਾਂ ਮੰਨਦੇ ਆ ਕਿ ਮੈਂ ਕੁਛ ਕਰਦਾ, ਤਾਂ ਹੀ ਆਪਾਂ ਸੰਸਾਰ ਵਿੱਚ ਵੱਡੀਆਂ ਜਿਹੜੀਆਂ ਜਾਂ ਜੋ ਵੀ ਸੰਸਾਰ ਵਿੱਚ ਚੀਜ਼ਾਂ ਹੈਗੀਆਂ ਉਹਨੂੰ ਹਾਸਲ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਆਪਾਂ ਨੂੰ ਲੱਗਦਾ ਕਿ ਆਪਾਂ ਇੱਥੇ ਸ਼ਾਇਦ ਕੁਛ ਕਰ ਦੇਣਾ ਹੈਗਾ। ਉਹ ਭਰਮ ਵਿੱਚ ਹੈਗਾ। ਸੁਪਨਾ ਇਹ ਸੰਸਾਰ ਹੈ, ਇਹ ਸਗਲ ਸੰਸਾਰ ਹੈ ਸੁਪਨਾ ਸੋਭਤ ਨਹੀਂ ਜਾਣੇ। ਜਿੰਨਾ ਚਿਰ ਆਪਾਂ ਸੁੱਤੇ ਪਏ ਹਾਂ, ਇਹ ਜਿਹੜਾ ਸੰਸਾਰ ਸੁਪਨਾ, ਇਹਨੂੰ ਜਾਣ ਨਹੀਂ ਸਕਦੇ, ਇਹਨੂੰ ਬੁੱਝ ਨਹੀਂ ਸਕਦੇ। ਸਿਮਰ ਸਿਮਰ ਸੋਇਆ ਮਨ ਜਗਾਈ। ਜਦੋਂ ਆਪਾਂ ਗੁਰਬਾਣੀ ਨੂੰ ਸਿਮਰਦੇ ਹਾਂ, ਸਮਝਦੇ ਹਾਂ, ਉਹਦੀ ਵਿਚਾਰ ਕਰਦੇ ਹਾਂ, ਫਿਰ ਆਪਾਂ ਨੂੰ ਸਮਝ ਮਿਲਦੀ ਹੈ ਵੀ ਤੇਰਾ ਇੱਥੇ ਕਿੰਨੀ ਕੁ ਦੇਰ ਤੇਰਾ ਹੈਗਾ, ਕਿੰਨੀ ਦੇਰ ਤੂੰ ਇੱਥੇ ਰਹਿਣਾ ਹੈ, ਕੀ ਪਤਾ ਕਿਸੇ ਵੀ ਟਾਈਮ ਕੁਛ ਵੀ ਹੋ ਸਕਦਾ ਹੈ। ਅਤੇ ਇਸ ਕਰਕੇ ਜਿੰਨੀ ਵੀ ਛੇਤੀ ਹੋ ਸਕੇ ਗੁਰਬਾਣੀ ਦੇ ਉਪਦੇਸ਼ ਨੂੰ ਸੁਣਨਾ, ਮੰਨਣਾ, ਉਹਦੇ ਅਨੁਸਾਰ ਚੱਲਣਾ ਸ਼ੁਰੂ ਕਰਨਾ ਚਾਹੀਦਾ ਹੈ। ਜਦੋਂ ਆਪਾਂ ਉਹਦੇ ਅਨੁਸਾਰ ਚੱਲਾਂਗੇ ਤਾਂ ਆਪਾਂ ਹੁਕਮ ਦੇ ਵਿੱਚ ਹੈਗੇ ਹਾਂ, ਜੇ ਹੁਕਮ ਅਨੁਸਾਰ ਚੱਲਦੇ ਹਾਂ। ਅਤੇ ਜੇ ਆਪਾਂ ਆਪਣੇ ਮਨ ਦੀ ਮਰਜ਼ੀ ਪਿੱਛੇ ਚੱਲਦੇ ਹਾਂ ਤਾਂ ਆਪਾਂ ਹੁਕਮ ਦਾ ਵਿਰੋਧ ਕਰਦੇ ਹਾਂ। ਤਾਂ ਜਿਹੜਾ ਹੁਕਮ ਵਿੱਚ ਚੱਲਣਾ ਉਹਨੂੰ ਗੁਰਬਾਣੀ ਪੁੰਨ ਮੰਨਦੀ ਹੈ, ਅਤੇ ਹੁਕਮ ਦਾ ਵਿਰੋਧ ਕਰਨ ਨੂੰ ਪਾਪ ਮੰਨਦੀ ਹੈ। ਹੋਰ ਦੂਸਰਾ ਕੋਈ ਪੁੰਨ ਪਾਪ ਨਹੀਂ ਹੁੰਦਾ। ਜਾਂ ਗੁਰਬਾਣੀ ਇਹ ਵੀ ਕਹਿੰਦੀ ਕਿ ਦਇਆ ਜਾਣੇ ਜੀ ਕਿ ਕਿਛ ਪੁੰਨ ਦਾਨ ਕਰੇ। ਹੁਣ ਜਿਹੜਾ ਪੁੰਨ ਹੈਗਾ ਜਾਂ ਦਾਨ ਹੈਗਾ, ਜਿਹੜਾ ਜੀਵ ਹੈਗਾ, ਜਿਹੜਾ ਹੈਗਾ, ਆਪਣੀ ਜਿਹੜੀ ਜੋਤ ਹੈਗੀ, ਆਪਣੀ ਜਿਹੜੀ ਆਤਮਾ ਹੈਗੀ, ਉਹਦਾ ਜਿਹੜਾ ਗਿਆਨ ਕਰਾਉਣਾ, ਉਹਦੇ ਬਾਰੇ ਜਿਹੜੀ ਜਾਣਕਾਰੀ ਦੇਣੀ ਹੈਗੀ ਆ, ਉਹਨੂੰ ਪੁੰਨ ਦਾਨ ਕਿਹਾ ਹੈ। ਹੁਣ ਦਸਵੰਧ ਗੁਰਬਾਣੀ ਅਨੁਸਾਰ ਤਾਂ ਦਸਵੰਧ ਇਹ ਹੈਗੀ ਆ, ਘਾਲ ਖਾਏ ਕਿਛ ਹੱਥੋਂ ਦੇ ਨਾਨਕ ਰਾਹ ਪਛਾਣੇ ਸੇ। ਪਹਿਲਾਂ ਆਪ ਸਮਝਣਾ ਹੈ, ਫਿਰ ਉਹ ਜਿਹੜੀ ਸਮਝ ਆਈ ਆ ਉਹ ਫਿਰ ਜੇ ਦੂਸਰਿਆਂ ਨੂੰ ਸਮਝਾਓ, ਉਹਨੂੰ ਕਿਹਾ ਹੈਗਾ ਘਾਲ ਕਮਾਈ। ਹੁਣ ਆਪਾਂ ਘਾਲ ਕਮਾਈ ਪੈਸੇ ਨੂੰ ਮੰਨ ਲਿਆ ਹੈਗਾ, ਅਤੇ ਪੈਸੇ ਨੂੰ ਮੰਨ ਕੇ ਪੈਸੇ ਦਾ ਆਪਾਂ ਦਸਵੰਧ ਕੱਢਦੇ ਹੈਗੇ ਆ। ਇਸ ਤਰੀਕੇ ਨਾਲ ਆਪਾਂ ਗੁਰਬਾਣੀ ਦੇ ਉਲਟੇ ਪ੍ਰਚਾਰ ਹਰ ਇੱਕ ਪਾਸੇ ਚੱਲ ਰਿਹਾ ਹੈਗਾ। ਅਤੇ ਆਪਣੇ ਕੋਲ ਤਾਂ ਇਹੋ ਹੀ ਹੈ ਕਿ ਜਿਵੇਂ ਗੁਰਬਾਣੀ ਦਾ ਹੁਕਮ ਹੈ, ਜਿਵੇਂ ਗੁਰੂ ਜਿੰਨੀ ਕੁ ਸਮਝ ਬਖਸ਼ੀ ਹੈ, ਉਹਦੇ ਅਨੁਸਾਰ ਸਮਝਦੇ ਹਾਂ ਤਾਂ ਦੂਸਰਿਆਂ ਨੂੰ ਵੀ ਉਹਦਾ ਗਿਆਨ ਸਾਂਝਾ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਅਤੇ ਸਾਡਾ ਕਿਸੇ ਨਾਲ ਕੋਈ ਬੈਰ ਵਿਰੋਧ ਨਹੀਂ ਹੈਗਾ। ਅਤੇ ਜੇ ਕਿਸੇ ਨੂੰ ਗੁਰਬਾਣੀ ਪ੍ਰਤੀ ਕੋਈ ਕੁਐਸਚਨ ਹੋਵੇ, ਪ੍ਰਸ਼ਨ ਹੋਵੇ, ਤਾਂ ਉਹ ਪੁੱਛ ਸਕਦਾ ਹੈ। ਜਿਵੇਂ ਗੁਰੂ ਦਾ ਹੁਕਮ ਹੋਏਗਾ, ਪਰਮੇਸ਼ਰ ਦਾ ਹੁਕਮ ਹੋਏਗਾ, ਉਹਦੇ ਅਨੁਸਾਰ ਜਵਾਬ ਦਿੱਤਾ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।